जस पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। सारयां नूं स्वागत है। नवा हफ्ता शुरू हो चुका है ते 90 डेज हो गए है। 90 दिन साडे किसानां नूं, साडे बजुर्गां नूं, नौजवानां नूं पंजाब, हरियाणा, यूपी, राजस्थान, वख-वख स्टेटां तों, वख-वख मुल्कां तों पहुंचे हुए प्रोटेस्टर्स हले तक दिल्ली दे विच बैठे हन, हक लई लड़ रहे हैं। तो इस लड़ाई दे विच हुन मैं कहांगी कि एक नवा चैप्टर शुरू होन जा रहा है, जिथे शुरुआत दे विच एक नवी ही किस्म दी लड़ाई सीगी कि सारयां नूं दिन भर दिन ये सवाल आंदा सी कि अगले दिन की होएगा, नैक्सट की होएगा, हुन की होन जा रहा है। हुण मैं कहांगी कि ये लड़ाई थोड़ी जी तुसी कह लो सैटल्ड हो गई है। मोर्चे दे विच हिस्सेदारां नूं भी पता है, प्रोटेस्टर्स नूं पता है कि उन्हां नूं की करना है, ते दूजे पासे सरकार नूं भी पता है कि उन्हां दे वल्लों किस तरह की ओपोजिशन उन्हां ने माउंट करनी है इस मोर्चे नूं कमज़ोर करन लई, तोड़न लई। बट हले स्टेलमेट है, आपां कह सकदे आ दोनों साइड्स इदां सिर तो सिर ला के स्टेलमेट दे विच खड़ी हन। बट इस स्टेलमेट दे विच एक चीज़ नहीं बदलती ते ना बदलनी चाहिदी है, वो हैगी साडी सपोर्ट। अगर तुसी मानदे हो कि तुसी इस कॉज नू, इस मूवमेंट नू, ये जो इस वेले रेवोल्यूशन प्ले आउट हो रही है दिल्ली दे विच, जो किसान मुद्दे तो भी वड हट के इस वेले एक ह्यूमन राइट्स, एक ह्यूमैनिटी दा मुद्दा बन गया, दी मूवमेंट बन गई, अगर तुसी उस चीज़ पिछे अपनी सपोर्ट पा रहे हो, दैन तुहाडी एवरी डे दी डिसीजन मेकिंग ते एक्शंस उस चीज़ नू रिफ्लैक्ट करने चाहिए है। ते अगर तुसी अब्रॉड बैठे हो, यूनाइटेड स्टेट्स, कैनेडा, यूके, दैन तुहाडी होर भी जिम्मेवारी बनती है कि इस अंदोलन नू तुसी इत्थों बह के किस तरह सपोर्ट कर सकते हो। जिथे सपोर्ट की गल आती है, अंदोलन नू लैके एक बहुत ही वड्डा शब्द, मैं कहांगी एक बहुत ही वड्डी गैदरिंग, महापंचायत बहुत जोर शोर दे विच चल रही है। वख वख स्टेटां दे विच महापंचायत इस पिछले वीकेंड भी, पिछले मैं कहांगी कुछ हफ्तों तो लगातार चल रही हैं, जिन्हां दे विच जो कट हैगा ओदी असली स्ट्रेंथ, जो स्ट्रेंथ इन नंबर्स कहने ना, वो देखने नू मिल रही है कि जिथे भावें बॉर्डर साइट्स ते ता लोकी अपने टेंटां दे विच, अपने ट्रालियां दे विच, जो जो उन्हां दे रहन बसेरे लिविंग अरेंजमेंट्स हैं उन्हां दे विच दिसदे नहीं दिसदे, जो महापंचायत दे विच लोकां दी गिनती वेखण नू मिल रही है, वो मैं कहांगी अज दी डेट विच इस मोर्चे दी सब तो वड्डी स्ट्रेंथ एक दिख रही है। ते महापंचायत जिथे इंडिया च हो रही है लगातार, इस वीकेंड भी वख वख एरियाज़ दे विच हुई, हुने भी हो रही है, एक महापंचायत कैलिफोर्निया दे विच भी रखी गई, ते उहदे बारे तुहानू थोड़ी जी जानकारी होर शेयर करांगे कि किस तरह इत्थे दे जो इवेंट्स हन, कार रैलीज़ हन, जिथे तुसी जाके अपने लोकल इलेक्टेड ऑफिशियल्स दे नाल गल करदे हो, अपने नॉन इंडियन फ्रेंड फैमिली गवांडियां नू, यू नो, बिजनेस कॉलीग्स नू दस दियो कि की मोर्चा हैगा, क्यों हो रहा है, तो क्यों इहदी जानकारी, अवेयरनेस ते सपोर्ट आनी चाहिए हर पास्यों। उस तरह इस महापंचायत कैलिफोर्निया बारे तुहानू होर डिटेल जानकारी देवांगे। तो कमिंग बैक टू जो साडा अज मेन मुद्दा होना है, वह हैगा कि किस तरह, जिस तरह मौसम बदल रहा है, जो प्रोटेस्टर्स हैं उन्हां दी नीड्स बदल रही हैं, उन्हां दी जो तुसी कह लो असेंशियल उन्हां नू इस मोर्चे नू कंटिन्यू करन लई नीड्स हैगियां, वो किस तरह चेंज हो रही है, जिथे सर्दियां दे विच कंबलां दी ते एक किस्म दे टेंटा दी लोड सीगी, एक किस्म दे खान पीन दे इंतज़ाम दी लोड सीगी, हुण गर्मियां दे महीनियां दे विच ओ नीड्स चेंज हो रही हैं। ते जिस तरह ओपोजिशन तो सरकार वल्लों होर प्रेशर पाया जा रहा है मोर्चे दे विच, भावें ओ पानी या खाने दी लाइनज़ नू रोकिया जा रहा है, भावें ओ सैनिटेशन दी सहूलतां नू रोकिया जा रहा है, टॉयलेट्स नू चक्किया जा रहा है, जो टैंपरेरी टॉयलेट्स लगाए जा रहे हैं उन्हां नू रिमूव किया जा रहा है। अज जदों दिल्ली दे विच इन्नी तेज़ी दे नाल गर्मी पै रही है, उत्थे किस तरह दी चेंजिंग नीड्स मोर्चे दे विच ते उन प्रोटेस्टर्स नू की उन्हां नू होर चीज़ां दी लोड़ होनी, उहदी जानकारी तुहाडे नाल शेयर करांगे।
ਜਾਵਾਂਗੇ ਕੈਲੀਫੋਰਨੀਆ ਤੋਂ ਸਾਡੇ ਨਾਲ ਗੈਸਟ ਜੁੜ ਰਹੇ ਹਨ ਤੇ ਗਾਜ਼ੀਪੁਰ ਬਾਰਡਰ ਤੋਂ ਸਾਡੇ ਨਾਲ ਗੈਸਟ ਜੁੜਨਗੇ ਪ੍ਰੋਗਰਾਮ ਦੇ ਵਿੱਚ ਬਿਲਕੁਲ ਲਾਈਵ ਤੁਹਾਡੇ ਨਾਲ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਅੱਜ ਤੁਸੀਂ ਵੀ ਕਾਲ ਕਰਕੇ ਆਪਣੇ ਕੁਐਸਚਨਸ ਕਮੈਂਟਸ ਰੱਖ ਸਕਦੇ ਹੋ ਫੋਨ ਲਾਈਨਾਂ ਬਿਲਕੁਲ ਓਪਨ ਹਨ ਤੁਹਾਡੇ ਲਈ ਤੁਸੀਂ ਕਦੀ ਵੀ ਕਾਲ ਕਰੋ ਤੁਹਾਡੀ ਕਾਲ ਜ਼ਰੂਰ ਚੁੱਕਾਂਗੇ ਤੇ ਸਾਡੀ ਗੈਸਟ ਦੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਰੁਕਦੇ ਹਾਂ ਬ੍ਰੇਕ ਤੋਂ ਬਾਅਦ ਕੈਲੀਫੋਰਨੀਆ ਦੀ ਮਹਾਪੰਚਾਇਤ ਤੇ ਗਾਜ਼ੀਪੁਰ ਬਾਰਡਰ ਤੋਂ ਵੱਖ ਵੱਖ ਅਪਡੇਟਸ ਤੁਹਾਡੇ ਨਾਲ ਸਾਂਝੇ ਕਰਾਂਗੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਅਤੇ ਅੱਜ ਤੁਹਾਡੇ ਨਾਲ ਗਾਜ਼ੀਪੁਰ ਬਾਰਡਰ ਅਤੇ ਵੱਖ ਵੱਖ ਮੋਰਚੇ ਨੂੰ ਲੈ ਕੇ ਕੀ ਔਨ ਦਾ ਗਰਾਊਂਡ ਅਪਡੇਟਸ ਹਨ ਉਹ ਸਾਂਝੀ ਕਰਾਂਗੇ ਕੀ ਉਹਨਾਂ ਦੀ ਇਵੋਲਵਿੰਗ ਨੀਡਸ ਹਨ ਪ੍ਰੋਟੈਸਟਰਸ ਦੀ ਜਿਸ ਤਰ੍ਹਾਂ ਮੌਸਮ ਚੇਂਜ ਹੋ ਰਿਹਾ ਉਹਨਾਂ ਦੀ ਜ਼ਰੂਰਤਾਂ ਵੀ ਚੇਂਜ ਹੋ ਰਹੀਆਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਫਰੋਮ ਦਾ ਗਰਾਊਂਡ ਸ਼ੇਅਰ ਕਰਾਂਗੇ ਬਟ ਉਸ ਤੋਂ ਪਹਿਲੇ ਮਹਾਂਪੰਚਾਇਤ ਇੱਕ ਬਹੁਤ ਹੀ ਪੋਪੂਲਰ ਤੁਸੀਂ ਕਹਿ ਲਓ ਟਰਮ ਬਣ ਗਈ ਇਸ ਮੋਰਚੇ ਦੇ ਵਿੱਚ ਅਤੇ ਕਿਸ ਤਰ੍ਹਾਂ ਮਹਾਂਪੰਚਾਇਤ ਜਿੱਥੇ ਇੰਡੀਆ ਦੇ ਵਿੱਚ ਇਸ ਵੇਲੇ ਮੋਰਚੇ ਦੇ ਵਿੱਚ ਇੱਕ ਕਿਸਮ ਦੀ ਤੁਸੀਂ ਕਹਿ ਲਓ ਟੂਲ ਦੀ ਤਰ੍ਹਾਂ ਇਸਤੇਮਾਲ ਕੀਤੀ ਜਾ ਰਹੀ ਹੈ ਕਿ ਦੇਖੋ ਜੀ ਸਾਡਾ ਇਕੱਠ ਸਾਡੀ ਯੂਨਿਟੀ ਸਾਡੀ ਗਿਣਤੀ ਕਿੰਨੇ ਵੱਡੇ ਲੈਵਲ 'ਤੇ ਕਿੰਨੇ ਵੱਖ ਵੱਖ ਏਰੀਆਜ਼ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਉਹੀ ਕੋਨਸੈਪਟ ਮਹਾਂਪੰਚਾਇਤ ਦਾ ਸਾਨੂੰ ਇਸ ਵੀਕੈਂਡ ਯੂਨਾਈਟਿਡ ਸਟੇਟਸ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਅਤੇ ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਸਾਡੇ ਪਹਿਲੇ ਗੈਸਟ ਨੂੰ ਪੇਸ਼ ਕਰਕੇ ਸੰਦੀਪ ਸਿੰਘ ਜੋ ਕਿ ਸਿੱਖ ਯੂਥ ਆਫ ਅਮੈਰੀਕਾ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਹਨ ਅਤੇ ਜੋ ਵੱਖ ਵੱਖ ਰੈਲੀਜ਼ ਪਹਿਲੀ ਰੈਲੀ ਤੋਂ ਲੈ ਕੇ ਜੋ ਓਕਲੈਂਡ ਵਿੱਚ ਹੋਈ ਸੀ ਕੈਲੀਫੋਰਨੀਆ ਦੇ ਵਿੱਚ ਅਤੇ ਅੱਜ ਦੀ ਡੇਟ ਦੇ ਵਿੱਚ ਅੱਜ ਦੀ ਡੇਟ ਤੱਕ ਜੋ ਜੋ ਰੈਲੀਜ਼ ਹੋਈਆਂ ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੈ ਔਰਗਨਾਈਜੇਸ਼ਨ ਦੇ ਵਿੱਚ ਤੁਸੀਂ ਕਹਿ ਲਓ ਲੋਕਾਂ ਨੂੰ ਜੋੜਨ ਦੇ ਵਿੱਚ ਅਤੇ ਮੇਕ ਸ਼ੋਰ ਕਰਨ ਲਈ ਕਿ ਉਹ ਰੈਲੀਜ਼ ਦਾ ਇੰਪੈਕਟ ਮੋਰਚੇ ਨੂੰ ਹੋਰ ਸਟਰੈਂਥਨ ਕਰੇ ਹੋਰ ਤਿੱਖਾ ਕਰੇ ਭਾਵੇਂ ਉਹ ਇੱਥੇ ਬੈਠੇ ਹੋਏ ਹੈ ਮੋਰਚੇ ਦੀ ਸਪੋਰਟ ਹਾਲੇ ਵੀ ਹੋ ਰਹੀ ਹੈ ਅਤੇ ਇੱਕ ਵਾਰੀ ਫਿਰ ਮੈਂ ਵੈਲਕਮ ਕਰਾਂਗੀ ਸਾਡੇ ਪ੍ਰੋਗਰਾਮ ਦੇ ਵਿੱਚ ਸੰਦੀਪ ਸਿੰਘ ਜੀ ਸਭ ਤੋਂ ਪਹਿਲੇ ਸੰਦੀਪ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਇਹ ਸਪੈਸ਼ਲ ਸਾਡੇ ਮੋਰਚੇ ਸੰਬੰਧੀ ਪ੍ਰੋਗਰਾਮ ਕਰਨ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨੀ ਜੀ ਆਮ ਸੋ ਗਲੈਡ ਤੁਸੀਂ ਸਾਡੇ ਨਾਲ ਜੁੜੇ ਬਟ ਤੁਸੀਂ ਇਹ ਗੱਲ ਸਭ ਤੋਂ ਮੈਂ ਕਹਾਂਗੀ ਸ਼ੁਰੂਆਤ 'ਚ ਹੀ ਪਤੇ ਦੀ ਕੀਤੀ ਹੈ ਕਿ ਮੋਰਚੇ ਦੇ ਸੰਬੰਧਨ ਸਾਡੇ ਇੱਥੇ ਸ਼ੁਰੂ ਤੋਂ ਪ੍ਰੋਗਰਾਮਿੰਗ ਅਤੇ ਅਪਡੇਟਸ ਲਗਾਤਾਰ ਆਪਾਂ ਪ੍ਰੋਵਾਈਡ ਕਰ ਰਹੇ ਹਾਂ ਬਟ ਜਿੱਥੇ ਮੋਰਚੇ ਦੀ ਗੱਲ ਆਉਂਦੀ ਹੈ ਇਹ ਮੋਰਚਾ ਇਹ ਲੜਾਈ ਇਹ ਜੰਗ ਸਿਰਫ ਦਿੱਲੀ ਦੇ ਆਲੇ ਦੁਆਲੇ ਅਤੇ ਇੰਡੀਆ ਦੇ ਵਿੱਚ ਨਹੀਂ ਵੇਖਣ ਨੂੰ ਮਿਲ ਰਹੀ ਹੈ ਲੜਾਈ ਅਬਰੋਡ ਦੇ ਵਿੱਚ ਵੀ ਉਨੀ ਹੀ ਤੇਜ਼ੀ ਦੇ ਨਾਲ ਵੱਧ ਰਹੀ ਹੈ ਅਤੇ ਸੰਦੀਪ ਜੀ ਸਭ ਤੋਂ ਪਹਿਲੇ ਤਾਂ ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਤੁਸੀਂ ਪਿਛਲੇ ਆਲਮੋਸਟ 80 ਦਿਨਾਂ ਤੋਂ ਲਗਾਤਾਰ ਡੇਲੀ ਆਪਣੀ ਹਾਜ਼ਰੀ ਲਗਾ ਰਹੇ ਹੋ ਪ੍ਰੋਟੈਸਟ ਦੇ ਵਿੱਚ ਮੈਂ ਸ਼ੁਰੂਆਤ ਇਹਦੇ ਨਾਲ ਕਰਨਾ ਚਾਹੁੰਦੀ ਹਾਂ ਕੀ ਤੁਸੀਂ ਡੇਲੀ ਬੇਸਿਸ 'ਤੇ ਕਰ ਰਹੇ ਹੋ ਪਿਛਲੇ ਆਲਮੋਸਟ 80 ਦਿਨਾਂ ਤੋਂ ਆਪਣੀ ਮੋਰਚੇ ਦੇ ਵਿੱਚ ਸਪੋਰਟ ਪਾਉਣ ਲਈ ਹਾਂਜੀ ਭੈਣ ਜੀ ਅਸੀਂ ਇੱਥੇ ਜਦੋਂ ਪਹਿਲੀ ਵੱਡੀ ਰੈਲੀ ਹੋਈ ਸੀਗੀ ਓਕਲੈਂਡ ਦੀ ਓਕਲੈਂਡ ਤੋਂ ਸੈਨ ਫ੍ਰਾਂਸਿਸਕੋ ਨੂੰ ਵੱਡੀ ਰੈਲੀ ਹੋਈ ਸੀ ਬਹੁਤ ਜ਼ਿਆਦਾ ਵੱਡਾ ਹੰਗਾਰਾ ਮਿਲਿਆ ਉੱਥੋਂ ਪਤਾ ਲੱਗਿਆ ਸੀਗਾ ਵੀ ਕਿੰਨਾ ਜ਼ਿਆਦਾ ਇਸ ਮੋਰਚੇ ਨੂੰ ਗੰਭੀਰਤਾ ਨਾਲ ਤਿਆਰ ਕਿੰਨੇ ਜਜ਼ਬਾਤ ਜੁੜੇ ਹੋਏ ਨੇ ਲੋਕਾਂ ਦੇ ਸਾਡੇ ਇੱਥੇ ਮਤਲਬ ਸਾਨੂੰ 2-3-4 ਹਜ਼ਾਰ ਬੰਦਾ ਐਕਸਪੈਕਟ ਕਰਦੇ ਕਰਦਿਆਂ ਨੂੰ ਸਾਨੂੰ ਇੱਥੇ 55-60 ਹਜ਼ਾਰ ਬੰਦਾ ਵਾ ਜਿਹੜਾ ਇੱਥੇ ਇਕੱਠਾ ਹੋਇਆ ਉਸ ਤੋਂ ਬਾਅਦ ਮਤਲਬ ਜ਼ਿੰਮੇਵਾਰੀਆਂ ਤੁਹਾਡੀਆਂ ਵੀ ਵੱਧ ਜਾਂਦੀਆਂ ਨੇ ਜੋ ਵੀ ਤੁਸੀਂ ਮੂਹਰੇ ਹੋ ਕੇ ਜੇ ਕਿਸੇ ਕੰਮ ਨੂੰ ਕਰਦੇ ਹੋ ਤੇ ਸਾਨੂੰ ਮਹਿਸੂਸ ਹੋਇਆ ਬਾਅਦ ਦੇ ਵਿੱਚ ਆਪਸ ਦੇ ਵਿੱਚ ਹੀ ਸਾਡੇ ਇੱਥੇ ਯੂਥ ਗਰੁੱਪ ਦੇ ਵਿੱਚ ਵੀ ਗੱਲ ਚੱਲਦੀ ਸੀਗੀ ਉਦੋਂ ਅਸੀਂ 4 ਦਿਨ ਬਾਅਦ ਇੱਕ ਹੋਰ ਛੋਟਾ ਪ੍ਰੋਟੈਸਟ ਹੋਇਆ ਸੀਗਾ ਉੱਥੇ ਅੰਬੈਸੀ ਦੇ ਮੂਹਰੇ ਤੇ ਸ਼ਾਮ ਹੋ ਗਈ ਪਾਠ ਸਾਨੂੰ ਪ੍ਰੋਟੈਸਟ ਕਰਦਿਆਂ ਨੂੰ ਤੇ ਉੱਥੋਂ ਸ਼ਾਮ ਨੂੰ ਯੂਥ ਸਾਡੇ ਬੱਚਿਆਂ ਨੇ ਸੋਚਿਆ ਵੀ ਆਪਾਂ ਰਹਿਰਾ ਸਾਹਿਬ ਦਾ ਪਾਠ ਕਰਕੇ ਜਾਈਏ ਇੱਥੇ ਕਿਉਂਕਿ ਉੱਥੇ ਵੀ ਸਾਡੇ ਦਿੱਲੀ ਮੋਰਚੇ ਦੇ ਉੱਤੇ ਵੀ ਬਜ਼ੁਰਗ ਉਸੇ ਤਰ੍ਹਾਂ ਪਾਠ ਕਰਦੇ ਨੇ ਉਸੇ ਤਰ੍ਹਾਂ ਕੀਰਤਨ ਹੁੰਦਾ ਸੀਗਾ ਸੋ ਉਸ ਗੱਲ ਤੋਂ ਪ੍ਰਭਾਵਿਤ ਹੋ ਕੇ ਇੱਥੋਂ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਸ਼ਾਮ ਨੂੰ ਰਹਿਰਾ ਸਾਹਿਬ ਦਾ ਪਾਠ ਕਰਕੇ ਸਮਾਪਤੀ ਕੀਤੀ ਤੇ ਚਲੋ ਉੱਥੋਂ ਹੀ ਬਸ ਸਾਰਿਆਂ ਦੇ ਗੱਲ ਚੱਲਦੇ ਚੱਲਦੇ ਦਿਮਾਗ 'ਚ ਗੱਲ ਆ ਵੀ ਕੋਈ ਉਹ ਨਾ ਆਪਾਂ ਰੋਜ਼ਾਨਾ ਹੀ ਇੱਥੇ 2 ਘੰਟੇ ਪ੍ਰੋਟੈਸਟ ਜਾਂ ਅਵੇਅਰਨੈਸ ਕਰਕੇ ਸਾਈਨ ਫੜ ਕੇ ਹੱਥਾਂ 'ਚ ਰੋਜ਼ਾਨਾ ਭਾਰਤੀ ਇੱਥੇ ਜੋ ਕੌਂਸਲੇਟ ਆ ਉਹਦੇ ਮੂਹਰੇ ਆਇਆ ਕਰੀਏ ਤੇ ਰੋਜ਼ਾਨਾ ਹੀ ਪਾਠ ਕਰਕੇ ਆਪਾਂ ਇੱਥੋਂ ਸਮਾਪਤੀ ਕਰਕੇ ਜਾਇਆ ਕਰੀਏ ਤੇ ਚਲੋ ਮਹਾਰਾਜ ਨੇ ਜੀ ਹਿੰਮਤ ਬਖਸ਼ੀ ਬਲ ਬਖਸ਼ਿਆ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਉਦੋਂ ਤੋਂ ਲੈ ਕੇ ਲਗਾਤਾਰ ਇੱਥੇ
ਸੈਨ ਫਰਾਂਸਿਸਕੋ ਦੇ ਕੇ ਸਾਨੂੰ ਅੱਜ 76ਵਾਂ ਦਿਨ ਸੀਗਾ। ਐਵਰੀ ਡੇ ਅਸੀਂ ਸ਼ਾਮ ਨੂੰ ਰੋਜ਼ ਆ ਕੇ ਇੱਥੇ ਪ੍ਰੋਟੈਸਟ ਕਰਦੇ ਹਾਂ ਤੇ ਰਹਿਰਾ ਸਾਹਿਬ ਦਾ ਪਾਠ ਕਰਕੇ ਜਾਂਦੇ ਹਾਂ ਜੀ ਤੇ ਅਰਦਾਸ ਆ ਸਾਡੇ ਮਨ ਦੇ ਵਿੱਚ ਹਮੇਸ਼ਾ ਇਸੇ ਗੱਲ ਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਬਾਰਡਰ ਤੇ ਬੈਠੇ ਦਿੱਲੀ ਸਾਰੇ ਬਜ਼ੁਰਗਾਂ ਮਾਵਾਂ ਭੈਣ ਭਰਾਵਾਂ ਵੀਰਾਂ ਨੂੰ ਫਤਿਹ ਬਖਸ਼ਣ ਜੀ। ਜੀ ਬਿਲਕੁਲ, ਕਿੰਨੀ ਵਧੀਆ ਤੇ ਕਿੰਨੀ ਵੱਡੀ ਗੱਲ ਤੁਸੀਂ ਕਰ ਰਹੇ ਹੋ ਇੱਥੇ ਯੂਨਾਈਟਿਡ ਸਟੇਟਸ ਦੇ ਵਿੱਚ ਬਹਿ ਕੇ ਵੀ ਉਹ ਜਜ਼ਬਾਤ ਕਾਇਮ ਰੱਖ ਰਹੇ ਹੋ। ਸੰਦੀਪ ਜੀ, ਤੁਸੀਂ ਇਸ ਵੀਕਐਂਡ ਮਹਾਂਪੰਚਾਇਤ ਰੱਖੀ ਅਤੇ ਇੱਕ ਹੋਰ ਕਾਰ ਰੈਲੀ ਵੀ ਹੋਈ ਸੀ। ਮੈਂ ਚਾਹਾਂਗੀ ਕਿ ਤੁਸੀਂ ਜੋ ਸਾਡੇ ਬਾਕੀ ਦਰਸ਼ਕ ਹੈਗੇ ਉਹਨਾਂ ਦੀ ਜਾਣਕਾਰੀ ਲਈ, ਤਾਂ ਕਿ ਉਹ ਵੀ ਇਸ ਤਰ੍ਹਾਂ ਦੇ ਐਕਸ਼ਨਸ ਅਗਰ ਲੈਣਾ ਚਾਹੁੰਦੇ ਆਪਣੇ ਲੋਕਲ ਟਾਊਨਸ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵੀ ਪਤਾ ਹੋਏ ਕਿ ਤੁਸੀਂ ਕਿਸ ਕਿਸਮ ਦੀ ਇਵੈਂਟ ਔਰਗਨਾਈਜ਼ ਕੀਤੀ ਹੈ। ਮੈਨੂੰ ਦੱਸੋ ਕਿ ਕੀ ਤੁਹਾਡਾ ਗੋਲ ਸੀਗਾ ਅਤੇ ਕਿਸ ਤਰ੍ਹਾਂ ਦੇ ਉੱਥੇ ਅਟੈਂਡੀਜ਼ ਜੋ ਆਪਣੇ ਨੌਨ ਇੰਡੀਅਨ, ਨੌਨ ਪੰਜਾਬੀ, ਨੌਨ ਸਿੱਖ ਉੱਥੇ ਤੁਸੀਂ ਇਨਵਾਈਟ ਕੀਤੇ ਸੀ, ਖਾਸ ਕਰਕੇ ਪੋਲੀਟੀਕਲ ਸਫੀਅਰ ਦੇ ਵਿੱਚ ਕੌਣ ਕੌਣ ਮੌਜੂਦ ਸੀਗਾ ਇਸ ਇਵੈਂਟ ਦੇ ਵਿੱਚ? ਹਾਂਜੀ ਹਾਂਜੀ, ਇਹ ਜੋ ਸਾਡੇ ਇਸ ਸੈਟਰਡੇ ਨੂੰ 20 ਫਰਵਰੀ ਨੂੰ ਸਮਾਗਮ ਕੀਤਾ ਸੀਗਾ ਬਹੁਤ ਵੱਡਾ, ਜਿਸਦਾ ਨੌਂ ਸਲਾਹ ਨਾਲ ਹੀ ਵੈਸੇ ਮਹਾਂਪੰਚਾਇਤ ਰੱਖਿਆ ਸੀਗਾ। ਬਹੁਤ ਵੱਡਾ ਇਕੱਠ ਸੀਗਾ ਸਾਡੇ ਇੱਥੇ ਕੈਲੀਫੋਰਨੀਆ ਦਾ, ਸਾਰੇ ਤਕਰੀਬਨ ਗੁਰਦੁਆਰਾ ਸਾਹਿਬਾਨ ਤੇ ਹੋਰ ਆਰਗਨਾਈਜੇਸ਼ਨਾਂ ਨੇ ਸਾਰਿਆਂ ਨੇ ਰਲ ਕੇ ਪ੍ਰੋਗਰਾਮ ਜਿਹੜਾ ਲਿਖਿਆ ਸੀਗਾ। ਸੋ ਇਹ ਪ੍ਰੋਗਰਾਮ ਦਾ ਜਿਹੜਾ ਮੇਨ ਉਦੇਸ਼ ਸੀਗਾ, ਪਿਛਲੇ ਥੋੜੇ ਦਿਨਾਂ ਤੋਂ ਜੋ ਗਵਰਨਮੈਂਟ ਨੇ ਉੱਥੇ ਸਾਡੇ ਲੋਕਾਂ ਦੇ ਵਿੱਚ ਇੱਕ ਬਿਨਾਂ ਵਜ੍ਹਾ ਦੀਆਂ ਅਫਵਾਹਾਂ ਫੈਲਾ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਦੂਜੇ ਦੇ ਪ੍ਰਤੀ ਕਾਫੀ ਇੱਕ ਕਿਸਮ ਦੀ ਸਾਡੇ ਉੱਥੇ ਅਸੰਤੁਸ਼ਟੀ ਜੀ ਪੈਦਾ ਕਰਤੀ ਸੀਗੀ। ਸੋ ਇਸ ਦੇ ਸੰਬੰਧ ਦੇ ਵਿੱਚ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਵੱਖੋ ਵੱਖਰੇ ਪ੍ਰੋਗਰਾਮ ਹੁੰਦੇ ਸੀ ਤੇ ਅਸੀਂ ਵੀ ਸੋਚਿਆ ਵੀ ਸਾਰੇ ਕੈਲੀਫੋਰਨੀਆ ਦਾ ਇੱਕ ਨਾਂ, ਅਸੀਂ ਨਾਰਦਰਨ ਕੈਲੀਫੋਰਨੀਆ ਇੱਕ ਵੱਡਾ ਸਮਾਗਮ ਇਕੱਠਾ ਕਰਕੇ ਸਾਰੇ ਗੁਰਦੁਆਰਾ ਸਾਹਿਬਾਨ ਤੇ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਕਰੀਏ, ਤਾਂ ਕਿ ਅਸੀਂ ਵੀ ਉੱਥੇ ਦਿੱਲੀ ਬੈਠੇ ਸਾਡੇ ਬਜ਼ੁਰਗਾਂ ਨੂੰ, ਸਾਡੇ ਸਾਡੀ ਹੱਕਾਂ ਦੀ ਲੜਾਈ ਲੜ ਰਹੇ ਲੋਕਾਂ ਨੂੰ ਇੱਕ ਬਹੁਤ ਵੱਡਾ ਸਪੋਰਟ ਦਾ, ਇੱਕ ਬਹੁਤ ਵੱਡਾ ਹੌਸਲੇ ਦਾ ਸਬੂਤ ਭੇਜੀਏ। ਤੇ ਨਾਲ ਹੀ ਨਾਲ ਜਿਵੇਂ ਲੜਾਈ ਆ ਜਿਹੜੀ ਸ਼ੁਰੂ 3 ਪਹਿਲਾਂ ਤੋਂ ਹੋਈ ਸੀ ਤੇ ਵਾਹਿਗੁਰੂ ਕਿਰਪਾ ਕਰਨਗੇ ਇਹ ਲੜਾਈ ਜਿਹੜੀ ਖਤਮ ਹੈ ਵੀ 3 ਪਹਿਲਾਂ ਦੀ ਮਤਲਬ ਰੱਦ ਹੋਣ ਤੇ ਹੀ ਹੋਊਗੀ। ਪਰ ਇਹਦੇ ਨਾਲ ਇੱਕ ਹੋਰ ਨਵੀਂ ਲੜਾਈ ਆ ਜਿਹੜੀ ਪਿਛਲੇ ਦਿਨਾਂ ਤੋਂ ਸਾਡੇ ਗੱਲ ਪਾ ਦਿੱਤੀ ਆ ਉੱਥੋਂ ਦੀ ਸਰਕਾਰ ਨੇ, ਬਜਾਏ ਕਿ ਉਹ ਸਾਡੇ ਇਹਨਾਂ ਦੀ ਮਿਹਨਤ ਕਸ਼ ਲੋਕਾਂ ਦੀ ਆਵਾਜ਼ ਸੁਣਦੇ, ਉਹਨਾਂ ਨੇ 26 ਤਰੀਕ ਤੋਂ 27-28 ਤਰੀਕ ਤੋਂ ਬਾਅਦ 3-4 ਦਿਨ ਆਪਦੇ ਵੱਲੋਂ ਹੀ ਬਣਾਏ ਹੋਏ ਕੇਸ ਬਣਾ ਕੇ ਸਾਡੇ ਬਹੁਤ ਨੌਜਵਾਨ ਲੋਕ ਨੇ ਜਿਹੜੇ ਮੁੰਡੇ ਕੁੜੀਆਂ ਭੈਣ ਭਰਾ ਸਾਡੇ, ਜਿਹਨਾਂ 'ਚ ਦੀਪ ਸਿੱਧੂ, ਰਣਜੀਤ ਸਿੰਘ, ਇਕਬਾਲ ਸਿੰਘ, ਦਿਸ਼ਾ ਰਵੀ ਤੇ ਨੌਦੀਪ ਕੌਰ, ਕਈ ਐਕਟਿਵਿਸਟ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚੋਂ, ਉਹਨਾਂ ਨੂੰ ਫੜ ਕੇ ਉਹਨਾਂ ਦੇ ਝੂਠੇ ਕੇਸ ਪਾਏ ਨੇ। ਸੋ ਦੂਜਾ ਜਿਹੜਾ ਇਹ ਮਹਾਂਪੰਚਾਇਤ ਦਾ ਮੇਨ ਗੋਲ ਸੀ ਉਹ ਸੀਗਾ ਵੀ ਜਿੰਨੇ ਵੀ ਸਾਡੇ ਨੌਜਵਾਨ ਵੀਰ ਭੈਣ ਭਰਾ ਅਰੈਸਟ ਹੋਏ ਨੇ ਇਸ ਮੋਰਚੇ ਦੇ ਸੰਘਰਸ਼ ਕਰਦੇ ਕਰਦਿਆਂ ਦੌਰਾਨ ਹੀ, ਉਹਨਾਂ ਦੀ ਜਿਹੜੀ ਆ ਪੂਰਨ ਰਿਹਾਈ ਆ ਜਿਹੜੀ ਉਹ 3 ਬਿਲਾਂ ਦੇ ਨਾਲ ਨਾਲ ਹੁਣ ਲਾਜ਼ਮੀ ਉਹ ਜਿਹੜੀ ਆ ਹੋਵੇ। ਸੋ ਸਾਡਾ ਮੇਨ ਜਿਹੜਾ ਗੋਲ ਸੀਗਾ ਉਹ ਇਸ ਵੱਡੇ ਇਕੱਠ ਦਾ ਇਹੋ ਸੀਗਾ ਵੀ ਸਰਕਾਰ ਨੂੰ ਵੀ ਇਸ ਗੱਲ ਦਾ ਮੈਸੇਜ ਆਵੇ ਤੇ ਜੋ ਅਸੀਂ ਇੱਥੋਂ ਦੇ ਇਲੈਕਟਡ ਅਫੀਸ਼ੀਅਲ ਲੈ ਕੇ ਆਉਂਦੇ ਸਨ ਉਹਨਾਂ ਦੇ ਵਿੱਚ ਸਾਡੇ 3 ਅਸੈਂਬਲੀਮੈਨ ਸਨ, ਕਾਂਗਰਸਮੈਨ ਸਨ ਜੌਨ ਗਰਮੈਂਡੀ, ਉਹਨਾਂ ਵੱਲੋਂ ਮੈਸੇਜ ਪੜਿਆ ਗਿਆ ਤੇ ਕਾਂਗਰਸਮੈਨ ਦੇ ਸਾਡੇ ਇੱਥੇ ਮੈਸੇਜ ਪੜੇ ਗਏ, ਲੋਕਲ ਸਾਡੇ ਸ਼ਹਿਰਾਂ ਦੇ ਮੇਅਰ ਜਿਹੜੇ ਸੀਗੇ ਉਹਨਾਂ ਵੱਲੋਂ ਵੀ ਮੈਸੇਜ ਭੇਜੇ ਗਏ, ਸਟੋਕਟਨ ਦੇ ਸਾਡੇ ਸਿਟੀ ਕੌਂਸਲ ਆਏ। ਸੋ ਭਾਵ ਸਾਡਾ ਦਿਖਾਉਣ ਦਾ ਇੱਕ ਤੇ ਇਹ ਸੀਗਾ ਵੀ ਉੱਥੋਂ ਬੈਠੇ ਲੋਕਾਂ ਦੇ ਜਿਹੜੇ ਹੌਸਲੇ ਨੇ ਉਹ ਹੋਰ ਬੁਲੰਦ ਹੋਣ, ਵੀ ਦੂਜੀਆਂ ਕਮਿਊਨਿਟੀਆਂ ਦੇ ਇੱਥੋਂ ਦੇ ਰਾਜਨੀਤਿਕ ਲੀਡਰ ਵੀ ਉਹਨਾਂ ਦੀ ਜਿਹੜੀ ਆਵਾਜ਼ ਆ ਉਹਦੀ ਹਾਮੀ ਭਰਦੇ ਨੇ, ਤਾਂ ਕਿ ਉਹਨਾਂ ਦੇ ਵਾਹਿਗੁਰੂ ਉਹਨਾਂ ਦੇ ਵਿੱਚ ਕੋਈ ਇਸ ਕਿਸਮ ਦਾ ਡਰ ਸਹਿਮ ਪੈਦਾ ਨਾ ਹੋਵੇ ਵੀ ਗੌਰਮੈਂਟ ਕਿਸੇ ਵੀ ਕਿਸਮ ਦਾ ਉਹਨਾਂ ਦੇ ਨਾਲ ਧੱਕਾ ਜਾਂ ਸਖਤੀ ਵਰਤ ਸਕਦੀ ਆ। ਬਾਹਰਲੇ ਸਾਡੇ ਇਕੱਠਾਂ ਦਾ ਜਿਹੜਾ ਸਾਰਿਆਂ ਨੂੰ ਵੱਡਾ ਮੰਤਵ ਸੀ ਉਹ ਇਹੋ ਸੀਗਾ ਵੀ ਅਸੀਂ ਉੱਥੇ ਸਾਡੇ ਬੈਠੇ ਲੋਕਾਂ ਦੇ ਦੁਆਲੇ ਇੱਕ ਸ਼ੀਲਡ ਬਿਲਡ ਕਰ ਸਕੀਏ, ਸਾਡੀ ਆਵਾਜ਼ ਇੱਥੇ ਇੰਟਰਨੈਸ਼ਨਲ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਪਹੁੰਚ ਗਈ ਇਹਨਾਂ ਰੈਲੀਆਂ, ਇਹਨਾਂ ਸਮਾਗਮਾਂ ਕਰਕੇ। ਜੇ ਇੰਡੀਅਨ ਗੌਰਮੈਂਟ ਕਿਸੇ ਕਿਸਮ ਦਾ ਧੱਕਾ ਉੱਥੇ ਲੋਕਾਂ ਨਾਲ ਕਰੂਗੀ ਤਾਂ ਉਹ ਸਾਰੀ ਦੁਨੀਆ ਦੇ ਕਟਹਿਰੇ ਵਿੱਚ ਖੜੀ ਹੋਊਗੀ। ਇਸੇ ਇਹੋ ਹੀ ਇੱਕ ਕਾਰਨ ਹੈ ਜਿਹਦੇ ਕਰਕੇ ਉੱਥੋਂ ਦੀ ਗੌਰਮੈਂਟ ਆ ਹੁਣ ਤੱਕ ਲੋਕਾਂ ਦੇ ਉੱਤੇ ਇਸ ਕਿਸਮ ਦੀ ਅੰਨੇਵਾਹ ਸ਼ਕਤੀ ਨਹੀਂ ਕਰ ਸਕੀ। ਉਹਦਾ ਮੇਨ ਕਾਰਨ ਇਹੀ ਆ ਵੀ ਇੰਟਰਨੈਸ਼ਨਲ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਆ ਇੱਕ ਬਹੁਤ ਵੱਡੀ ਜਗ੍ਹਾ ਬਣਾ ਚੁੱਕਿਆ, ਇੱਥੋਂ ਦੇ ਸੈਲੀਬ੍ਰਿਟੀਜ਼ ਦੀਆਂ ਨਿਗਾਹਾਂ ਦੇ ਵਿੱਚ ਇਹ ਆ ਚੁੱਕਿਆ, ਇੱਥੋਂ ਦੇ ਵੱਡੇ ਨਿਊਜ਼ ਪੇਪਰਾਂ, ਨਿਊਜ਼ ਚੈਨਲਾਂ ਦੀ ਨਿਗਾਹ ਦੇ ਵਿੱਚ ਆ ਚੁੱਕਿਆ।
ਸੋ ਬਾਹਰਲਾ ਭਾਈਚਾਰਾ ਓਵਰਆਲ ਜਿੰਨਾ ਵੀ ਸਾਡੇ ਸਾਰੇ ਡਾਇਸਪੋਰਾ ਦੇ ਵਿੱਚ ਬੈਠਾ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਸਾਰੇ ਇੱਕ ਗੱਲ ਆ ਜਿਹੜੀ ਇੱਕ ਗੋਲ ਆ ਜਿਹੜਾ ਅਚੀਵ ਕਰਨ ਦੇ ਵਿੱਚ ਸਫਲ ਹੋ ਗਏ ਵੀ ਇਹਨੂੰ ਏਡੇ ਵੱਡੇ ਇੰਟਰਨੈਸ਼ਨਲ ਮੰਚ ਦੇ ਉੱਤੇ ਅਸੀਂ ਇਸ ਮੋਰਚੇ ਨੂੰ ਲੈ ਗਏ ਕਿ ਹੁਣ ਗਵਰਨਮੈਂਟ ਛੇਤੀ ਕਰੇ ਸਾਡੇ ਲੋਕਾਂ ਨਾਲ ਆਨੇ ਵਾਸਤੇ ਸਖਤੀ ਨਹੀਂ ਕਰ ਸਕਦੇ ਜੀ ਬਿਲਕੁਲ ਐਂਡ ਮੈਂ ਤਾਂ ਇਹ ਵੀ ਕਹਾਂਗੀ ਸੰਦੀਪ ਜੀ ਇਹ ਤਾਂ ਇੱਕ ਕਿਸਮ ਦੀ ਇਨ ਐਂਡ ਆਫ ਇਟਸੈਲਫ ਇੱਕ ਜੀਤ ਬਹੁਤ ਵੱਡੀ ਹੈਗੀ ਹਲੇ ਜੰਗ ਖਤਮ ਨਹੀਂ ਹੋਈ ਬਟ ਇਹ ਡੈਫੀਨੇਟਲੀ ਇੱਕ ਜੀਤ ਹੈ ਇਸ ਮੋਰਚੇ ਦੇ ਵਿੱਚ ਕਿਸਾਨਾਂ ਲਈ ਪ੍ਰੋਟੈਸਟਰਸ ਲਈ ਸੰਦੀਪ ਜੀ ਜੋ ਸਾਡੇ ਬਾਕੀ ਦਰਸ਼ਕ ਵੇਖ ਰਹੇ ਉਹ ਇਸ ਕਿਸਮ ਦੀ ਇਵੈਂਟ ਕਰਨਾ ਚਾਹੁੰਦੇ ਜਿਸ ਕਿਸਮ ਦੀ ਤੁਸੀਂ ਸ਼ੁਰੂਆਤ ਤੋਂ ਐਕਟਿਵ ਪਾਰਟਿਸਿਪੈਂਟ ਦੇ ਤੌਰ 'ਤੇ ਆਪਣਾ ਰੋਲ ਨਿਭਾ ਰਹੇ ਹੋ ਅਮੈਰੀਕਾ ਦੇ ਵਿੱਚ ਬਹਿ ਕੇ ਅਗਰ ਕੋਈ ਸਾਨੂੰ ਵੇਖ ਰਿਹਾ ਹੈ ਕਿਸੇ ਵੀ ਅਬਰੋਡ ਦੇ ਮੁਲਕ ਦੇ ਵਿੱਚ ਉਹ ਉਸ ਕਿਸਮ ਦੀ ਐਕਟਿਵ ਰੋਲ ਨਿਭਾਉਣਾ ਚਾਹੁੰਦੇ ਉਹਨਾਂ ਨੂੰ ਤੁਸੀਂ ਕੀ ਕਹਿ ਸਕਦੇ ਹੋ ਕਿ ਉਹ ਆਪਣੀ ਲੋਕਲ ਕਮਿਊਨਿਟੀ ਵਿੱਚ ਕਰ ਸਕਦੇ ਆ ਭਾਵੇਂ ਉਹ ਕੋਈ ਇਵੈਂਟ ਹੋਏ ਜਾਂ ਕਿਸੇ ਇਲੈਕਟਿਡ ਅਫੀਸ਼ਲ ਦੇ ਨਾਲ ਗੱਲ ਕਰਨ ਦੀ ਕੋਈ ਇਸ ਤਰ੍ਹਾਂ ਦੀ ਕੀ ਐਡਵਾਈਸ ਤੁਸੀਂ ਦੇ ਸਕਦੇ ਹੋ ਹਾਂਜੀ ਭਾਅ ਜੀ ਦੇਖੋ ਇਹਦੇ ਵਿੱਚ ਜਦੋਂ ਤੁਸੀਂ ਲੋਕਲ ਪ੍ਰੋਗਰਾਮ ਕਰਦੇ ਹੋ ਜਾਂ ਤੁਸੀਂ ਮੈਸ ਲੈਵਲ ਦੇ ਉੱਤੇ ਸਾਂਝੇ ਕਈ ਸ਼ਹਿਰਾਂ ਦੇ ਕਈ ਕਿਸੇ ਵੱਡੇ ਖਾਕੇ ਦੇ ਸਾਂਝੇ ਪ੍ਰੋਗਰਾਮ ਕਰਦੇ ਹੋ ਤਾਂ ਵੀ ਤੁਸੀਂ ਆ ਜੋ ਉੱਥੇ ਦੇ ਮੇਨ ਸਟ੍ਰੀਮ ਮੀਡੀਆ ਵਾ ਉਹਨੂੰ ਉੱਥੇ ਖਿੱਚ ਕੇ ਲਿਆ ਸਕਦੇ ਹੋ ਇੱਕ ਇਹਦਾ ਹੋਰ ਤਰੀਕਾ ਤੁਸੀਂ ਹਰ ਇੱਕ ਸ਼ਹਿਰ ਦੇ ਵਿੱਚ ਛੋਟੇ ਛੋਟੇ ਸ਼ਹਿਰ ਦੇ ਵਿੱਚ ਤੁਸੀਂ ਆਪਦੇ ਲੋਕਲ ਤੌਰ ਦੇ ਉੱਤੇ ਰੈਲੀਆਂ ਸਮਾਗਮ ਜਿਸ ਕਿਸਮ ਦੇ ਵੀ ਅਲੀਕ ਕਰਦੇ ਹੋ ਕਰੋ ਉਹਦੇ ਨਾਲ ਤੁਹਾਡੇ ਲੋਕਲ ਕੌਂਸਲਮੈਨ ਸਿਟੀ ਮੇਅਰ ਇਹਨਾਂ ਸਾਰਿਆਂ ਨੂੰ ਲੈ ਕੇ ਆਓ ਸਾਰੇ ਆਪੋ ਆਪਦੀ ਕਮਿਊਨਿਟੀ ਦੇ ਵਿੱਚ ਫਰਜ਼ ਸਮਝਦੇ ਹੋਏ ਜ਼ਰੂਰ ਆਉਂਦੇ ਹਨ ਅਤੇ ਇਹ ਦੋ ਤਰੀਕੇ ਨੇ ਜਾਂ ਤਾਂ ਅਸੀਂ ਇਕੱਠੇ ਹੋ ਕੇ ਇੱਕ ਵੱਡੇ ਮਤਲਬ ਇੱਕ ਸਟੇਟ ਲੈਵਲ ਦੇ ਜਾਂ ਆਪਣੀ ਕਾਉਂਟੀ ਲੈਵਲ ਦੇ ਪ੍ਰੋਗਰਾਮ ਕਰੀਏ ਅਤੇ ਨਾਲ ਨਾਲ ਅਸੀਂ ਛੋਟੇ ਸ਼ਹਿਰਾਂ ਦੇ ਵਿੱਚ ਵੱਖੋ ਵੱਖਰਿਆਂ ਦੇ ਵਿੱਚ ਇੱਥੋਂ ਦੇ ਕੈਪੀਟਲਸ ਵਿੱਚ ਅਤੇ ਜ਼ਰੂਰ ਇਹ ਗੱਲ ਆ ਜਿਹੜੀ ਕਰਦੇ ਰਹੀਏ ਤਾਂ ਕਿ ਜਿਹੜੀ ਇਹ ਗੱਲ ਆ ਮੀਡੀਆ ਦੇ ਵਿੱਚ ਇਹਦਾ ਫਲੋ ਚੱਲਦਾ ਰਹੇ ਲਗਾਤਾਰ ਇਹ ਜਿਹੜੀ ਗੱਲਬਾਤ ਆ ਇਹ ਲਗਾਤਾਰ ਇੱਥੋਂ ਦੇ ਮੀਡੀਆ 'ਚ ਇੱਥੋਂ ਦੇ ਪੋਲੀਟਿਕਸ ਦੇ ਵਿੱਚ ਡਿਸਕਸ ਹੁੰਦੀ ਰਹੇ ਥੋੜ੍ਹੀ ਥੋੜ੍ਹੀ ਅਤੇ ਦੂਸਰਾ ਇਹਦਾ ਜਿਹੜਾ ਵੱਡਾ ਫਾਇਦਾ ਵਾ ਉੱਥੇ ਬੈਠੇ ਲੋਕਾਂ ਲਈ ਇਹ ਗੱਲਾਂ ਦਾ ਬਹੁਤ ਵੱਡਾ ਮੰਤਵ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਨਿਊਯਾਰਕ ਤੋਂ ਐਡਾ ਵੱਡਾ ਪ੍ਰੋਗਰਾਮ ਹੋ ਗਿਆ ਕੈਲੀਫੋਰਨੀਆ ਹੋ ਗਿਆ ਟੋਰਾਂਟੋ ਹੋ ਗਿਆ ਇੰਗਲੈਂਡ ਹੋ ਗਿਆ ਆਸਟ੍ਰੇਲੀਆ ਹੋ ਗਿਆ ਆਪਣੇ ਲੋਕਾਂ ਨੂੰ ਬਹੁਤ ਵੱਡਾ ਬਲ ਮਿਲਦਾ ਕਿਉਂਕਿ ਉਹਨਾਂ ਲੋਕਾਂ ਨੂੰ ਇੱਕ ਗੱਲ ਦੀ ਸਹਿਦੀ ਮਿਲ ਜਾਂਦੀ ਆ ਵੀ ਬਾਹਰ ਬੈਠੇ ਲੋਕ ਸਾਡੇ ਨਾਲ ਨੇ ਜੇ ਕਿਸੇ ਕਿਸਮ ਦੀ ਕਾਨੂੰਨ ਫਾਈਨੈਂਸ਼ੀਅਲ ਲੋੜ ਜਾਂ ਹੋਰ ਕਿਸੇ ਕਿਸਮ ਦੀ ਹਿਊਮਨ ਰਾਈਟਸ ਵਾਇਲੇਸ਼ਨ ਦੇ ਕਿਸੇ ਮਾਮਲੇ ਦੇ ਵਿੱਚ ਉਹਨਾਂ ਨੂੰ ਹੈਲਪ ਦੀ ਲੋੜ ਪਵੇ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਬਾਹਰਲੀ ਓਵਰਆਲ ਜਿਹੜੀ ਕਮਿਊਨਿਟੀ ਆ ਸਾਡੀ ਪਿੱਠ ਦੇ ਉੱਤੇ ਖੜੀ ਹੈ ਬਿਲਕੁਲ ਬਿਲਕੁਲ ਪਰਫੈਕਟਲੀ ਸੈਡ ਸੰਦੀਪ ਜੀ ਤੁਸੀਂ ਇਹ ਐਕਸਪਲੇਨੇਸ਼ਨ ਸਾਡੇ ਵਿਊਅਰਸ ਦੇ ਬੈਨੀਫਿਟ ਲਈ ਬਹੁਤ ਹੀ ਪਰਫੈਕਟ ਤਰੀਕੇ ਨਾਲ ਦਿੱਤੀ ਹੈ ਰੀਅਲੀ ਅਪਰੀਸ਼ੀਏਟ ਅਤੇ ਜੋ ਤੁਹਾਡੀ ਸੇਵਾ ਇਸ ਵੇਲੇ ਚੱਲ ਰਹੀ ਹੈ ਲਗਾਤਾਰ ਤੁਸੀਂ ਆਲਮੋਸਟ 80 ਦਿਨ ਹਰ ਰੋਜ਼ ਇਸ ਪ੍ਰੋਟੈਸਟ ਦੇ ਵਿੱਚ ਆਪਣੀ ਹਾਜ਼ਰੀ ਲਗਾ ਰਹੇ ਹੋ ਆਪਣੇ ਲੋਕਲ ਸਿਟੀ ਦੇ ਵਿੱਚ ਉਹਦੇ ਲਈ ਸਾਰੇ ਮੋਰਚੇ ਵੱਲੋਂ ਸਾਰੇ ਪ੍ਰੋਟੈਸਟਰਸ ਅਤੇ ਮੂਵਮੈਂਟ ਵੱਲੋਂ ਸਾਰੇ ਤੁਹਾਡੇ ਧੰਨਵਾਦੀ ਹਨ ਹੈਵ ਅ ਗੁੱਡ ਰੈਸਟ ਆਫ ਯੂਅਰ ਈਵਨਿੰਗ ਸੰਦੀਪ ਜੀ ਅਤੇ ਜ਼ਰੂਰ ਤੁਸੀਂ ਸਾਡੇ ਨਾਲ ਆ ਕੇ ਫਿਰ ਜੁੜ ਕੇ ਵੱਖ ਵੱਖ ਅਪਡੇਟਸ ਕੈਲੀਫੋਰਨੀਆ ਦੇ ਵਿੱਚ ਕਿਸ ਤਰ੍ਹਾਂ ਇਹ ਮੋਰਚਾ ਅੱਗੇ ਵਧ ਰਿਹਾ ਉਹਦੀ ਜ਼ਰੂਰ ਸਾਂਝੀ ਕਰੋ ਬਟ ਹੁਣ ਸਾਨੂੰ ਸਤਿ ਸ਼੍ਰੀ ਅਕਾਲ ਬਣਾਉਣੀ ਪੈ ਰਹੀ ਹੈਵ ਅ ਗੁੱਡ ਰੈਸਟ ਆਫ ਈਵਨਿੰਗ ਸਤਿ ਸ਼੍ਰੀ ਅਕਾਲ ਓਕੇ ਜੀ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਤੁਹਾਡਾ ਜਸ ਟੀਵੀ ਦਾ ਚੈਨਲ ਦਾ ਅਤੇ ਨਾਲ ਹੀ ਸਾਰੇ ਸਰੋਤਿਆਂ ਦਾ ਵੀ ਜਿਹੜੇ ਆਪਦਾ ਦਿਨ ਰਾਤ ਇਸ ਮੋਰਚੇ ਨਾਲ ਜੁੜੇ ਹੋਏ ਨੇ ਹਰ ਇੱਕ ਖਬਰ 'ਤੇ ਖਿਆਲ ਰੱਖਦੇ ਨੇ ਜਿਹੋ ਜਿਹਾ ਹਿੱਸਾ ਪੈਂਦਾ ਬਾਹਰ ਬੈਠਾ ਭਾਈਚਾਰਾ ਪਾ ਰਿਹਾ ਵਾ ਸਾਰੇ ਅਸੀਂ ਵਧਾਈ ਦੇ ਪਾਤਰ ਹਾਂ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀਆਂ ਸਾਰਿਆਂ ਦੀਆਂ ਇਛਾਵਾਂ ਨੂੰ ਤੇ ਵਿਊਜ਼ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਪ੍ਰੋਗਰਾਮ ਬਿਲਕੁਲ ਇਸੇ ਤਰ੍ਹਾਂ ਜਾਰੀ ਰਹੇਗਾ ਤੁਹਾਡੀ ਕਾਲਸ ਵੀ ਚੁੱਕਾਂਗੇ ਤੁਸੀਂ ਜ਼ਰੂਰ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ ਸਾਡੇ ਗੈਸਟ ਦੇ ਨਾਲ ਜੁੜ ਸਕਦੇ ਹੋ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ 90ਵਾਂ ਦਿਨ ਹੋ ਚੁੱਕਿਆ ਹੈ ਕਿਸਾਨ ਅੰਦੋਲਨ ਨੂੰ ਦਿੱਲੀ ਦੇ ਆਲੇ ਦੁਆਲੇ ਸਾਡੇ ਬਜ਼ੁਰਗ ਬੀਬੀਆਂ 80-80 90-90 ਸਾਲਾਂ ਦੇ ਬੈਠੇ ਹੋਏ ਹੈ ਬੱਚੇ ਬੈਠੇ ਹੋਏ ਨੌਜਵਾਨ ਆਪਣੇ ਕਰੀਅਰਸ ਨੂੰ ਆਪਣੀ ਜ਼ਿੰਦਗੀ ਨੂੰ ਪੌਜ਼ 'ਤੇ ਰੱਖ ਕੇ ਸਭ ਕੁਛ ਇਸ ਵੇਲੇ ਹੋਲਡ 'ਤੇ ਪਾ ਕੇ ਆਪਣੀ ਹਾਜ਼ਰੀ ਲਗਾ ਰਹੇ ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੀ ਲੋੜ ਸਭ ਤੋਂ ਜ਼ਿਆਦਾ ਮੋਰਚੇ ਦੇ ਵਿੱਚ ਹੈ ਇਹ ਅੱਜ ਦੀ ਡੇਟ ਦੇ ਵਿੱਚ ਅਤੇ ਜਿੱਥੇ ਨੌਜਵਾਨ ਪ੍ਰੋਫੈਸ਼ਨਲ ਯੂਥ ਦੀ ਗੱਲ ਆਉਂਦੀ ਹੈ ਸਾਡੇ ਨੈਕਸਟ ਗੈਸਟ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਤੁਹਾਡੇ ਨਾਲ ਉਹਨਾਂ ਨੂੰ ਲੈ ਕੇ ਆ ਕੇ ਬਿਕੋਜ਼ ਇਹ ਇੰਡੀਵਿਜੂਅਲ ਨਾ ਕਿ ਸਿਰਫ ਗਾਜ਼ੀਪੁਰ ਬਾਰਡਰ 'ਤੇ ਆਪਣੀ
ਐਕਟਿਵ ਪਾਰਟਿਸਪੈਂਟ ਦੇ ਤੌਰ 'ਤੇ ਹਾਜ਼ਰੀ ਲਗਾ ਰਹੇ ਹੈ ਸ਼ੁਰੂ ਤੋਂ, ਬਟ ਇਹ ਇੱਕ ਤੁਸੀਂ ਕਹਿ ਲਓ ਔਰਗਨਾਈਜ਼ੇਸ਼ਨ ਲੈ ਕੇ ਆ ਰਹੇ ਹੈ ਆਪਣੇ ਰੋਲ ਦੇ ਵਿੱਚ, ਨਾ ਕਿ ਸਿਰਫ ਹਾਜ਼ਰੀ ਲਗਾ ਰਹੇ ਹੈ ਬਟ ਗਾਜ਼ੀਪੁਰ ਬਾਰਡਰ 'ਤੇ ਜਦੋਂ ਕਿਸ ਤਰ੍ਹਾਂ ਦੇ ਉੱਥੇ ਵੱਖ ਵੱਖ ਤੁਸੀਂ ਕਹਿ ਲਓ ਔਰਗਨਾਈਜ਼ੇਸ਼ਨਸ ਉਹਨਾਂ ਨੇ ਕੀਤੀ ਹੋਈ, ਭਾਵੇਂ ਉਹ ਸਾਫ਼ ਸਫਾਈ ਦੀ ਹੋਏ, ਭਾਵੇਂ ਉਹ ਤੁਸੀਂ ਕਹਿ ਲਓ ਨੋਇਜ਼ ਕੰਟਰੋਲ ਦੀ ਹੋਏ, ਭਾਵੇਂ ਉਹਨਾਂ ਦੇ ਜੋ ਇਵੈਂਟਸ ਹੁੰਦੇ, ਕਿਸ ਤਰ੍ਹਾਂ ਹਰੇਕ ਨੂੰ ਇਕੱਠੇ ਕਰਕੇ ਉਹਨਾਂ ਨੂੰ ਡਿਊਟੀਜ਼ ਵੰਡਣੀਆਂ, ਇਸ ਸਾਰੀ ਚੀਜ਼ਾਂ 'ਤੇ ਉਹਨਾਂ ਦੀ ਨਿਗਰਾਨੀ ਹੈ ਅਤੇ ਉਹਨਾਂ ਦਾ ਰੋਲ ਉਹ ਨਿਭਾ ਰਹੇ ਇਸ ਚੀਜ਼ ਦੇ ਵਿੱਚ। ਅਤੇ ਅੱਜ ਜਦੋਂ ਸਾਡੀ ਇੱਥੇ ਬੈਠੇ ਹੋਏ, ਇਹ ਸਾਡੇ ਵਿੱਚ ਕੁਐਸਚਨ ਉੱਠਦਾ ਹੈ ਕਿ ਹੋਰ ਕੀ ਚਾਹੀਦਾ ਹੈ ਪ੍ਰੋਟੈਸਟਰਸ ਨੂੰ, ਹੋਰ ਆਪਾਂ ਕੀ ਕਰ ਸਕਦੇ ਹਾਂ ਮੋਰਚੇ ਨੂੰ ਸਪੋਰਟ ਕਰਨ ਲਈ, ਖਾਸ ਕਰਕੇ ਹੁਣ ਜਦੋਂ ਮੌਸਮ ਚੇਂਜ ਹੋ ਰਿਹਾ ਅਤੇ ਮੋਰਚੇ ਦੀ ਜ਼ਰੂਰਤਾਂ ਚੇਂਜ ਹੋ ਰਹੀਆਂ। ਉਹਦੀ ਜਾਣਕਾਰੀ ਸਾਨੂੰ ਸ਼ੇਅਰ ਕਰਨ ਲਈ ਸਾਨੂੰ ਜੁਆਇਨ ਕਰ ਰਿਹਾ ਸਾਡੇ ਨੈਕਸਟ ਗੈਸਟ ਰਵਨੀਤ ਕੌਰ ਜੀ, ਜੋ ਕਿ ਗਾਜ਼ੀਪੁਰ ਬਾਰਡਰ ਤੋਂ ਸਾਡੇ ਨਾਲ ਜੁੜ ਰਹੇ ਹੈ। ਸਭ ਤੋਂ ਪਹਿਲੇ ਰਵਨੀਤ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਜਿਸ ਤਰੀਕੇ ਨਾਲ ਆਪਾਂ ਮਿਲੇ ਸੀਗੇ ਤੇ ਉਸ ਤੁਸੀਂ ਇੰਨੇ ਜ਼ਿਆਦਾ ਡੈਡੀਕੇਟਿਡ ਹੋ ਇਸ ਚੀਜ਼ ਨੂੰ ਲੈ ਕੇ, ਤੇ ਤੁਸੀਂ ਇੰਨਾ ਰਾਤ ਨੂੰ 3 ਵਜੇ ਤੱਕ ਆਪਾਂ ਗੱਲ ਕਰਦੇ ਹੁੰਦੇ ਸੀ, ਆਪਾਂ ਹੋਰ ਕੀ ਕਰ ਸਕਦੇ ਹਾਂ ਇਸ ਬਾਰੇ, ਸਵੇਰ ਕੀ ਰਾਤ ਕੀ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਤੁਹਾਡੇ ਨਾਲ ਫਿਰ ਇੱਥੇ ਮਿਲ ਕੇ। ਵੀ ਫਿਰ ਵਿਊਅਰਸ ਨੂੰ ਰਿਮਾਈਂਡ ਕਰਾਉਣਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਨਾਲ ਲਾਈਵ ਜੁੜ ਰਹੇ ਹੋ, ਇੰਡੀਆ ਦੇ ਵਿੱਚ ਬਹੁਤ ਅਰਲੀ ਇਸ ਵੇਲੇ ਟਾਈਮ ਹੈ, ਅਤੇ ਸਾਡੀ ਗੱਲ ਜਿਸ ਤਰ੍ਹਾਂ ਤੁਸੀਂ ਕਿਹਾ ਰਾਤ ਲੇਟ ਤੱਕ ਚੱਲ ਰਹੀ ਸੀ ਅਤੇ ਤੁਸੀਂ ਤੜ ਕੇ ਮੇਰੇ ਨਾਲ ਜੁੜੇ ਹੋ, ਤਾਂ ਸਭ ਤੋਂ ਪਹਿਲੇ ਤਾਂ ਜੋ ਤੁਸੀਂ ਆਪਣਾ ਰੋਲ ਨਿਭਾ ਰਹੇ ਹੋ, ਨਾ ਕਿ ਮੋਰਚੇ ਦੇ ਵਿੱਚ ਇੱਕ ਐਕਟਿਵ ਪਾਰਟੀਸੀਪੈਂਟ ਦੇ ਤੌਰ 'ਤੇ, ਤੁਹਾਡੀ ਜੋ ਡਿਊਟੀਜ਼ ਹਨ ਉਹ ਇੱਕ ਹਾਈ ਲੈਵਲ 'ਤੇ ਤੁਸੀਂ ਆਪਣੀ ਔਰਗਨਾਈਜੇਸ਼ਨ, ਆਪਣੀ ਐਡਵੋਕੇਟ ਹੋਣ ਦੇ ਨਾਤੇ ਤੁਸੀਂ ਐਕਸਪਰਟੀਜ਼ ਸ਼ੇਅਰ ਕਰ ਰਹੇ ਹੋ, ਬਟ ਜਦੋਂ ਇਸ ਚੀਜ਼ ਦੀ ਜਾਣਕਾਰੀ ਪ੍ਰੋਵਾਈਡ ਕਰਨ ਦੀ ਗੱਲ ਆਉਂਦੀ ਹੈ, ਤਦ ਵੀ ਤੁਸੀਂ ਸਾਡੇ ਲਈ ਟਾਈਮ ਕੱਢ ਕੇ ਅੱਜ ਇੱਥੇ ਹਾਜ਼ਰ ਹੋਏ, ਸੋ ਥੈਂਕ ਯੂ ਫੋਰ ਦੈਟ। ਜੋ ਤੁਹਾਡਾ ਰੋਲ ਇਸ ਮੋਰਚੇ ਦੇ ਵਿੱਚ ਹੈ ਉਹਦੀ ਆਪਾਂ ਕੋਈ ਦੇਣ ਨਹੀਂ ਦੇ ਸਕਦੇ, ਬਟ ਰਵਨੀਤ ਜੀ ਹੁਣ ਮਹਾਂਪੰਚਾਇਤ ਨੂੰ ਲੈ ਕੇ, ਖਾਸ ਕਰਕੇ ਜਿੱਥੇ ਗਾਜ਼ੀਪੁਰ ਦੀ ਗੱਲ ਆਉਂਦੀ ਹੈ, ਰਕੇਸ਼ ਟਿਕੈਤ ਜੀ ਇੱਕ ਸੈਂਟਰਲ ਫਿਗਰ ਹਨ ਉਸ ਬਾਰਡਰ ਪ੍ਰੋਟੈਸਟ ਸਾਈਟ ਦਾ, ਸਾਡੀ ਗੱਲ ਕਾਫੀ ਦੇਰ ਇਸ ਚੀਜ਼ ਨੂੰ ਲੈ ਕੇ ਹੋ ਰਹੀ ਸੀ, ਬਟ ਇੱਕ ਵਾਰੀ ਫਿਰ ਤੁਸੀਂ ਤਾਂ ਟਿਕੈਤ ਸਾਹਿਬ ਦੇ ਨਾਲ ਕਾਫੀ ਤੁਸੀਂ ਕਲੋਜ਼ ਸੰਬੰਧ ਰੱਖਦੇ ਹੋ, ਉਹ ਤੁਹਾਨੂੰ ਗਾਈਡ ਵੀ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਪ੍ਰੋਟੈਸਟ ਸਾਈਟ ਨੂੰ ਤੁਸੀਂ ਹੋਰ ਤਿੱਖਾ ਕਰਨਾ ਹੈ, ਹੋਰ ਔਰਗਨਾਈਜ਼ ਕਰਨਾ ਹੈ, ਅਤੇ ਕੀ ਉਹਨਾਂ ਦੀ ਵੱਲੋਂ ਲੇਟੈਸਟ ਅਪਡੇਟਸ ਹਨ, ਕੀ ਉਹਨਾਂ ਦੀ ਐਕਟੀਵਿਟੀਜ਼ ਆਪਾਂ ਕੁਝ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟ ਕਰ ਸਕਦੇ ਹਾਂ? ਜਿਹੜੇ ਇਸ ਟਾਈਮ ਕੀ ਚੱਲ ਰਿਹਾ, ਇਸ ਟਾਈਮ ਸਾਰੇ ਫਾਰਮਰਸ ਨੂੰ ਉਹਨਾਂ ਦੇ ਵਿਲੇਜਸ 'ਚ ਜਾ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਾਸਤੇ ਮਹਾਂਪੰਚਾਇਤ ਔਰਗਨਾਈਜ਼ ਕੀਤੀਆਂ ਜਾ ਰਹੀਆਂ ਨੇ। ਅਤੇ ਅੱਜ ਪਰਸੋਂ ਕੈਲੰਡਰ ਉਹਨਾਂ ਦਾ ਦੇਖ ਰਹੀ ਸੀ, ਸ਼ੈਡਿਊਲ ਸਾਰਾ, ਅਤੇ ਉਹ ਪੂਰਾ ਪੈਕਡ ਆ, ਮਤਲਬ ਇੱਕ ਦਿਨ ਇੱਥੇ ਨੇ, ਅਗਲੇ ਦਿਨ ਹੋਰ ਕਿਤੇ ਸ਼ਹਿਰ 'ਚ ਨੇ, ਅਗਲੇ ਦਿਨ, ਅਤੇ ਆਲ ਓਵਰ ਇੰਡੀਆ ਲੋਕ ਚਾਹ ਰਹੇ ਨੇ ਕਿ ਉਹ ਉੱਥੇ ਜਾਣ, ਅਤੇ ਉਹ ਕਿਸੇ ਤਰੀਕੇ ਨਾਲ ਫਾਰਮਰਸ ਆਪਣੇ ਯੂਨਾਈਟ ਹੋਣ, ਜਿਹੜੇ ਅੱਜ ਤੱਕ ਅਗਰ ਨਹੀਂ ਆ ਪਾ ਰਹੇ ਦਿੱਲੀ 'ਚ, ਅਤੇ ਉਹ ਉੱਥੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕਨੈਕਟਿਡ ਫੀਲ ਹੋਣ। ਅਤੇ ਮਹਾਂਪੰਚਾਇਤ ਮੇਰੇ ਖਿਆਲ ਨਾਲ ਬਹੁਤ ਹੀ ਵਧੀਆ ਆਈਡੀਆ ਹੈ, ਅਜੇ ਤੱਕ ਇੰਨੀ ਸਾਰੀ ਔਰਗਨਾਈਜ਼ਡ ਹੋ ਚੁੱਕੀਆਂ ਨੇ, ਅਤੇ ਹਰ ਮਹਾਂਪੰਚਾਇਤ ਸਕਸੈਸਫੁੱਲ ਰਹੀ ਆ, ਤੇ ਆ ਆਪਣੇ ਆਪ ਚ ਹੀ ਇੱਕ ਐਗਜ਼ਾਮਪਲ ਆ ਗਵਰਨਮੈਂਟ ਨੂੰ ਕਿ ਦੇਖੋ ਅਰੇ ਫਾਰਮਰਸ ਜੁੜੇ ਹੋਏ ਨੇ। ਤੇ ਅਜੇ ਬੈਕ ਟੂ ਬੈਕ ਮਹਾਂਪੰਚਾਇਤ ਚੱਲ ਰਹੀਆਂ ਨੇ, ਤੇ ਇੱਥੇ ਜਿਹੜੀ ਹੈਗੀ ਇੱਥੇ ਗਰਮੀ ਦੀ ਤਿਆਰੀਆਂ ਹੋ ਰਹੀਆਂ ਨੇ, ਤੇ ਜਿਹੜੇ ਫਾਰਮਰਸ ਆਲਰੇਡੀ ਇੱਥੇ ਹੈਗੇ ਨੇ ਉਹ ਸਾਰੇ ਬਹੁਤ ਵਧੀਆ ਤਰੀਕੇ ਨਾਲ ਕੋਆਰਡੀਨੇਟਿਡ ਵੇ ਨਾਲ ਅਗਲੀ ਪਲਾਨ ਕਰ ਰਹੇ ਨੇ ਕਿ ਹੁਣ ਅਸੀਂ ਇਸ ਜਿਹੜਾ ਏਰੀਆ ਹੈਗਾ ਗਾਜ਼ੀਪੁਰ ਬਾਰਡਰ ਸਾਡਾ, ਇੱਥੇ ਕਿਵੇਂ ਕਿਵੇਂ ਇਹਨੂੰ ਵੀ ਜ਼ਿੰਦਾ ਰੱਖਣਾ ਹੈ ਚੰਗੀ ਤਰੀਕੇ ਨਾਲ, ਆ ਨਾ ਲੱਗੇ ਕਿ ਨਹੀਂ ਆ ਕਿਸੇ ਵੀ ਤਰੀਕੇ ਨਾਲ ਦੂਸਰੇ ਬਾਰਡਰਾਂ ਤੋਂ ਪਿੱਛੇ ਜਾ ਰਿਹਾ ਹੈ। ਤੇ ਉਹਦੇ ਬਾਅਦ ਚੋਂ ਪੂਰੇ ਇੰਡੀਆ 'ਚ ਵੀ ਆਪਾਂ ਮਹਾਂਪੰਚਾਇਤ ਵਾਲੀ ਲਹਿਰ ਕ੍ਰੀਏਟ ਕਰਨੀ ਹੈ। ਜੀ ਰਵਨੀਤ ਜੀ, ਇਹ ਇੱਕ ਗੱਲ ਤਾਂ ਸਾਰਿਆਂ ਨੂੰ ਪਤਾ ਹੀ ਹੈ, ਬਟ ਫਿਰ ਵੀ ਤੁਹਾਡੇ ਮੂੰਹੋਂ ਮੈਂ ਸੁਣਨਾ ਚਾਹੁੰਦੀ ਹਾਂ, ਤੁਸੀਂ ਉੱਥੇ ਮੌਜੂਦ ਹੋ ਲੰਬੇ ਸਮੇਂ ਤੋਂ, ਸ਼ੁਰੂਆਤ ਤੋਂ ਜਦੋਂ ਚੀਜ਼ਾਂ ਥੋੜ੍ਹੀ ਆਪਾਂ ਕਹਿ ਸਕਦੇ ਹਾਂ ਟਫ ਵੀ ਹੋਈਆਂ, ਤਦ ਵੀ ਤੁਸੀਂ ਉੱਥੇ ਸੀਗੇ ਅਤੇ ਹਲੇ ਵੀ ਉੱਥੇ ਹੀ ਹੋ, ਭਾਵੇਂ ਤੁਹਾਡੀ ਪ੍ਰੋਫੈਸ਼ਨਲ ਲਾਈਫ ਵੀ ਹੈ, ਤੁਸੀਂ ਉਹਨੂੰ ਛੱਡ ਕੇ ਬੈਠੇ ਹੋਏ ਹੋ ਉੱਥੇ, ਯੂ ਜਗਲਿੰਗ ਇਟ ਰਾਈਟ, ਕਿਸ ਤਰ੍ਹਾਂ ਦੇ ਚੈਲੇਂਜਸ ਤੁਹਾਨੂੰ ਗਰਾਊਂਡ 'ਤੇ ਵੇਖਣ ਨੂੰ ਮਿਲ ਰਹੇ, ਖਾਸ ਕਰਕੇ ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਮੌਸਮ ਚੇਂਜ ਹੋ ਰਿਹਾ, ਫਸਲਾਂ ਦਾ ਟਾਈਮ ਆ ਰਿਹਾ, ਤੇ ਕੀ ਚੈਲੇਂਜਸ ਤੁਸੀਂ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ?
एक्चुअली दिल्ली दी गर्मी जिहड़े लोक इत्थे रहिंदे ने उहनां नूं चंगी तरह पता होना है कि दिल्ली दी गर्मी किन्नी औखी हो सकती है, क्योंकि सर्दियां च ते आपां कंबल लै के अपनी ठंड रोक ली, तीन चार तरपालां पा लियां, अग बाली, पर गर्मियां च तुसीं एक फ्लाईओवर दे उत्ते बैठे हो ਤੇ ਤੁਸੀਂ ਥੱਲੋਂ ਵੀ ਜਿਹੜਾ ਆਪਣਾ ਕੰਕਰੀਟ ਹੈਗਾ ਏ ਉਤੋਂ ਵੀ ਗਰਮ ਆ ਤੇ ਉੱਤੇ ਵੀ ਤੁਹਾਡੇ ਸੂਰਜ ਆ ਤਪਦਾ ਹੋਇਆ ਤੇ ਉਹਨੂੰ ਲੈ ਕੇ ਹੁਣ ਕਾਫੀ ਚੈਲੰਜ, ਸਭ ਤੋਂ ਵੱਡਾ ਚੈਲੰਜ ਜਿਹੜਾ ਸਾਡੇ ਵਾਸਤੇ ਆਊਗਾ ਉਹ ਏ ਗਰਮੀ। ਨਾਲੇ ਸਰਦੀਆਂ ਦੇ ਵਿੱਚ ਸਾਨੂੰ ਉਦੋਂ ਵੀ ਵਿੱਚ ਵਿੱਚ ਕਿਤੇ ਨਾ ਕਿਤੇ ਸਾਨੂੰ ਪਾਣੀ ਦੀ ਕਿੱਲਤ ਪੈ ਜਾਂਦੀ ਸੀ ਬਿਲਕੁਲ ਸਰਦੀਆਂ 'ਚ, ਪਰ ਹੁਣ ਗਰਮੀਆਂ ਨੇ ਤੇ ਗਰਮੀਆਂ 'ਚ ਸਾਨੂੰ ਪਾਣੀ ਦੀ ਮੈਨੂੰ ਲੱਗਦਾ ਹੈ ਬਹੁਤ ਜ਼ਿਆਦਾ ਲੋੜ ਪੈਣ ਵਾਲੀ ਆ। ਤੇ ਪੱਖੇ ਹੋ ਗਏ, ਆ ਹਰ ਚੀਜ਼ ਹੁਣ ਅਸੀਂ ਪ੍ਰਿਪੇਅਰ ਕਰ ਰਹੇ ਹਾਂ। ਅਜੇ ਆਲਰੇਡੀ ਸਾਨੂੰ ਇੰਨਾ ਉਹ ਨਹੀਂ ਸੀਗਾ ਕਿ ਇੰਨੀ ਛੇਤੀ ਕਲਾਈਮੇਟ ਚੇਂਜ ਹੋਏਗਾ, ਬਟ ਬਹੁਤ ਛੇਤੀ ਕਲਾਈਮੇਟ ਚੇਂਜ ਹੋ ਗਿਆ ਹੈ। ਤੇ ਇਸ ਸਾਲ ਮੈਂ ਨਿਊਜ਼ 'ਚ ਵੀ ਪੜ੍ਹ ਰਹੀ ਹਾਂ, ਇਸ ਸਾਲ ਥੋੜ੍ਹਾ ਛੇਤੀ ਡਰਾਸਟਿਕ ਚੇਂਜ ਆਇਆ ਹੈ, ਤੇ ਮੈਨੂੰ ਲੱਗਦਾ ਰੱਬ ਸ਼ਾਇਦ ਸਾਡੀ ਉਹ 'ਚ ਵੀ ਪ੍ਰੀਖਿਆ ਲੈਣਾ ਚਾਹੁਣ ਡਿਆ ਹੈ। ਤੇ ਹੁਣ ਉਹਦੇ ਵਾਸਤੇ ਤਿਆਰੀ ਚੱਲ ਰਹੀ ਹੈ ਇਸ ਟਾਈਮ ਐਂਡ ਯੂ ਨੋ ਮੈਂ ਵਿਊਅਰਸ ਨੂੰ ਇੱਕ ਹੋਰ ਵੀ ਲਾਈਕ ਵਿਜੂਅਲ ਦੱਸਣਾ ਚਾਹੁੰਦੀ ਹਾਂ ਜੋ ਮੈਂ ਵੀ ਵੇਖਿਆ ਹੈ। ਮਤਲਬ ਅਗਰ ਤੁਸੀਂ ਬਾਰਡਰ ਸਾਈਟਸ ਨੂੰ ਕੰਪੇਅਰ ਕਰੋ ਹੈ ਨਾ, ਸਿੰਘੂ ਦੇ ਵਿੱਚ ਵੀ ਅਤੇ ਟਿਕਰੀ ਦੇ ਵਿੱਚ ਵੀ ਜਿਸ ਤਰੀਕੇ ਦਾ ਮੋਰਚਾ ਸੈਟਅਪ ਹੋਇਆ ਹੋਇਆ ਹੈ, ਉੱਥੇ ਐਕਸੈਸ ਹੈਗਾ ਲੋਕਾਂ ਦੇ ਕੋਲ, ਦੁਕਾਨਾਂ ਦਾ ਕੁਛ ਐਕਸੈਸ ਹੈ, ਕੁਛ ਬਿਲਡਿੰਗਾਂ ਉੱਥੇ ਹੈਗੀਆਂ, ਕਾਫੀ ਹੁਣ ਸ਼ੈਲਟਰਸ ਬਣ ਚੁੱਕੇ ਹੈ, ਭਾਵੇਂ ਉਹ ਬਿਲਡਿੰਗਸ ਦੇ ਵਿੱਚ ਹੋਣ ਜਾਂ ਬਿਲਡਿੰਗਸ ਦੇ ਨੇੜੇ ਤੇੜੇ ਹੋਣ, ਜਿੱਥੇ ਤੁਸੀਂ ਪਾਣੀ ਖਿੱਚ ਸਕਦੇ ਹੋ, ਬਿਜਲੀ ਖਿੱਚ ਸਕਦੇ ਹੋ, ਇਹੋ ਜਿਹੀ ਸਹੂਲਤਾਂ ਥੋੜ੍ਹੀ ਬਹੁਤੀ ਬਣਾ ਸਕਦੇ ਹੋ, ਜਿੱਥੇ ਅਗਰ ਪਾਣੀ ਸਾਫ਼ ਨਹੀਂ ਹੈ। ਹੁਣ ਸਾਨੂੰ ਯੂ ਨੋ ਵਾਟਰ ਫਿਲਟਰੇਸ਼ਨ ਸਿਸਟਮਸ ਦੇ ਬਾਰੇ ਸੁਣਨ ਨੂੰ ਮਿਲ ਰਿਹਾ, ਸੇਵਾਵਾਂ ਚੱਲ ਰਹੀਆਂ ਇਸ ਤਰ੍ਹਾਂ ਦੀ, ਤਾਂ ਕਿ ਲੌਂਗ ਟਰਮ ਸਲਿਊਸ਼ਨਸ ਹੋਣ, ਹੈ ਨਾ। ਬਟ ਗਾਜ਼ੀਪੁਰ ਤੁਸੀਂ ਲਿਟਰਲੀ ਫਲਾਈਓਵਰ 'ਤੇ ਬੈਠੇ ਹੋ, ਉੱਥੇ ਨਾ ਬਿਲਡਿੰਗਾਂ ਹੈਗੀਆਂ, ਨਾ ਇਸ ਕਿਸਮ ਦਾ ਤੁਸੀਂ ਕਹਿ ਲਓ ਤੁਸੀਂ ਕਿਸੇ ਤੋਂ ਕੁਛ ਬੋਰੋ ਕਰਕੇ ਕੁਛ ਇੰਸਟਾਲ ਕਰ ਸਕਦੇ ਹੋ। ਅਤੇ ਉੱਥੇ ਜੋ ਯੂਨੀਕ ਚੈਲੰਜਸ ਹਨ ਇਸ ਵੇਲੇ, ਜੋ ਪ੍ਰੋਟੈਸਟਰਸ ਹੈਗੇ ਉਹ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਰਿਐਕਟ ਕਰ ਰਹੇ ਆ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ, ਜੋ ਤੁਸੀਂ ਸਾਡੇ ਨਾਲ ਥੋੜ੍ਹੀ ਬਹੁਤੀ ਸ਼ੇਅਰ ਕਰ ਸਕਦੇ ਹੋ? ਜਿਵੇਂ ਤੁਸੀਂ ਖੁਦ ਹੀ ਆਹ ਚੀਜ਼ ਬਹੁਤ ਵਧੀਆ ਤਰੀਕੇ ਨਾਲ ਸਮਝਾਈ ਹੋਣੇ, ਸਿੰਘੂ ਬਾਰਡਰ ਤੇ ਦੂਸਰੇ ਬਾਰਡਰਾਂ 'ਚ ਆਇਆ ਕਿ ਤੁਸੀਂ ਤੁਹਾਡੇ ਕੋਲ ਦੂਸਰੇ ਏਰੀਆ ਦੀ ਵੀ ਐਕਸੈਸ ਹੈਗੀ ਆ, ਤੇ ਤੁਹਾਨੂੰ ਕਿਸੇ ਨੇ ਮਤਲਬ ਜਿਵੇਂ ਉੱਥੇ ਲੋਕਾਂ ਨੇ ਆਪਣਾ ਮੌਲ ਦਿੱਤੇ ਹੋਏ ਨੇ ਸੇਵਾ ਲਈ, ਆਪਣੀ ਦੁਕਾਨਾਂ ਦਿੱਤੀਆਂ ਹੋਈਆਂ ਸੇਵਾ ਲਈ, ਤਾਂ ਕਿਸੇ ਕਿਸੇ ਤਰੀਕੇ 'ਚ ਤੁਸੀਂ ਉੱਥੇ ਜਾ ਕੇ ਮੈਨੇਜ ਕਰ ਸਕਦੇ ਹੋ। ਪਰ ਅਗੇਨ ਫਲਾਈਓਵਰ ਤੇ ਮਤਲਬ ਇੱਕ ਵਾਰੀ ਉੱਤੇ ਜਾ ਕੇ ਮਤਲਬ ਉੱਥੇ ਪੈਦਲ ਜਾ ਕੇ ਚੜ੍ਹਨਾ ਹੀ ਆਪਣੇ ਆਪ 'ਚ ਮਹਾਭਾਰਤ ਹੋ ਜਾਂਦੀ ਆ, ਤੇ ਉੱਥੇ ਤੁਸੀਂ ਸਾਈਡ 'ਚ ਕਿਤੇ ਕੁੱਦ ਵੀ ਨਹੀਂ ਸਕਦੇ ਹੈਗੇ ਕਿ ਹਾਂ ਚਲੋ ਕੁੱਦ ਕੇ ਦੂਸਰੇ ਪਾਸੇ ਤੁਰ ਜਾਈਏ, ਤੇ ਉਹ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਆ। ਹੁਣ ਦੂਸਰਾ ਇੱਕ ਇਸ਼ੂ ਜਿਹੜਾ ਸ਼ੁਰੂ ਤੋਂ ਮੈਨੂੰ ਲੱਗ ਰਿਹਾ, ਕਿਸੇ ਨੇ ਵੀ ਉੱਥੇ ਹੋਣਾ ਹੁੰਦਾ ਹੈ ਉਹਨੂੰ ਉਹ ਗੂਗਲ ਮੈਪਸ 'ਤੇ ਲੋਕੇਸ਼ਨ ਨਹੀਂ ਦੇਖਦੀ ਕਈ ਵਾਰੀ, ਤੇ ਜਿਵੇਂ ਸਾਨੂੰ ਦੂਸਰੇ ਸਿੰਘੂ ਤੋਂ ਫੋਨ ਆਉਂਦਾ, ਟਿਕਰੀ ਤੋਂ ਫੋਨ ਆਉਂਦਾ ਕਿ ਅਸੀਂ ਇਸ ਬਾਰਡਰ ਤੇ ਆਉਣਾ ਚਾਹੁੰਦੇ ਹਾਂ, ਫਿਰ ਅਸੀਂ ਸਪੈਸ਼ਲੀ ਲੋਕੇਸ਼ਨ ਸ਼ੇਅਰ ਕਰੀਦੀ ਆ, ਕੋਈ ਨਾ ਕੋਈ ਬੰਦਾ ਜਿਹੜਾ ਹੈਗਾ ਲੋਕੇਸ਼ਨ ਸ਼ੇਅਰ ਕਰੀਦਾ, ਤਾਂ ਉਹਨਾਂ ਨੂੰ ਗੂਗਲ ਮੈਪਸ ਤੇ ਮਤਲਬ ਆ ਸਕਦੇ ਨੇ ਇੱਥੇ। ਉਹ ਇੱਕ ਲੋਕੇਸ਼ਨ ਆਪਣੇ ਆਪ 'ਚ ਬਹੁਤ ਵੱਡਾ ਇਸ਼ੂ ਹੈਗਾ ਹੈ, ਕਿਉਂਕਿ ਅਗਰ ਕਿਸੇ ਨੇ ਵੀ ਆਉਣਾ ਹੁੰਦਾ ਹੈ ਤੇ ਉਹ ਉਹ 'ਚ ਦਿੱਕਤ ਆ ਜਾਂਦੀ ਆ। ਹੁਣ ਰਹੀ ਤਿਆਰੀਆਂ ਦੀ ਗੱਲ, 26 ਤੋਂ ਪਹਿਲਾਂ ਬਹੁਤ ਈਜ਼ੀ ਸੀਗਾ, ਜੋ ਟਰੂਥ ਆ 26 ਤੋਂ ਪਹਿਲਾਂ ਜ਼ਿਆਦਾ ਈਜ਼ੀ ਹੈਗਾ ਸੀਗਾ, ਕਿਉਂਕਿ ਆਪਣੇ ਫਾਰਮਰ ਪ੍ਰੋਟੈਸਟ ਨਾਲ ਬਹੁਤ ਜ਼ਿਆਦਾ ਲੋਕੀ ਜੁੜ ਗਏ ਸੀਗੇ, ਬਹੁਤ ਜ਼ਿਆਦਾ, ਤੇ ਉਹ ਕਿਸੇ ਨਾ ਕਿਸੇ ਤਰੀਕੇ 'ਚ ਗਵਰਨਮੈਂਟ ਵਾਸਤੇ ਇੱਕ ਮਤਲਬ ਪ੍ਰੋਬਲਮ ਸੀਗਾ। ਤੇ ਹੁਣ ਉਹ ਕਹਿੰਦੇ 26 ਦੇ ਪਾਛੋਂ ਜੋ ਅਸੀਂ ਚੇਂਜਸ ਦੇਖੇ ਉਹ ਆ ਦੇਖੇ ਕਿ ਲੋਕਾਂ ਨੇ ਕਿਤੇ ਨਾ ਕਿਤੇ ਇੱਕ ਬੈਕਫੁੱਟ ਤੇ ਆ ਗਏ ਕਿ ਬਈ ਅਸੀਂ ਸੇਵਾ ਮਤਲਬ ਸੇਵਾ ਕਰਨੀ ਆ, ਪਰ ਹੁਣ ਸਾਨੂੰ ਸਮਝ ਨਹੀਂ ਆ ਰਿਹਾ ਕਿ ਗੱਲ ਅਸੀਂ ਸਾਨੂੰ ਸੇਵਾ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ ਹੈਗੀ। ਉਹ ਇੱਕ ਫਾਰਮਰ ਪ੍ਰੋਟੈਸਟ ਤੇ ਇੱਕ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਡੇ ਜਿਹੜੇ ਫਾਰਮਰਸ ਨੇ ਜਿਹੜੇ ਸਾਡੇ ਭੈਣ ਭਰਾ ਨੇ, ਉਹਨਾਂ ਨੇ ਇੱਕ ਜਵਾਬ ਦੇ ਦਿੱਤਾ ਕਿ ਭਾਵੇਂ ਤੁਸੀਂ ਸਾਨੂੰ ਕੋਈ ਵੀ ਬਲੇਮ ਲਾਉਣ ਦੀ ਕੋਸ਼ਿਸ਼ ਕਰੋ, ਅਸੀਂ ਉਹਨੂੰ ਨਾ ਸਿਰਫ ਆਨਸਰ ਦਾਂਗੇ ਉਹਦਾ, ਪਰ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ ਹੈਗੇ, ਤੁਸੀਂ ਜੋ ਮਰਜ਼ੀ ਕਰ ਲਓ ਜੀ। ਤੇ ਇਸ ਟਾਈਮ ਤਿਆਰੀ ਪੂਰੀ ਚੱਲ ਰਹੀ ਆ, ਹਰ ਕਿਸੇ ਨੂੰ ਕਾਲ, ਜਿਹੜੇ ਲੋਕੀ ਹੈਗੇ ਸੀ ਸਾਡੇ ਨਾਲ ਕਨੈਕਟਡ ਉਹਨਾਂ ਨੂੰ ਕਾਲ ਜਾ ਰਹੀਆਂ ਨੇ, ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਪੱਖੇ ਹੋ ਗਏ,
ਕੂਲਰ ਹੋ ਗਏ, ਉਹਨਾਂ ਦਾ ਅਰੇਂਜਮੈਂਟ ਕੀਤਾ ਜਾਏ, ਸਭ ਤੋਂ ਜ਼ਿਆਦਾ ਜ਼ਰੂਰੀ ਮੱਛਰਦਾਨੀਆਂ। ਜੀ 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 ਕਿਉਂ ਰਵਨੀਤ ਜੀ, ਮੈਂ ਤੁਹਾਨੂੰ ਇੱਥੇ ਰੋਕ ਰਹੀ ਹਾਂ, ਬਿਕੋਜ਼ ਜੋ ਮਤਲਬ ਡਿਟੇਲ ਜਾਣਕਾਰੀ ਕਿ ਕੀ ਕੁਛ ਸੇਵਾਵਾਂ, ਕੀ ਚੀਜ਼ਾਂ ਦੀ ਤੁਹਾਨੂੰ ਹੁਣ ਲੋੜ ਹੈ, ਕਿਸ ਤਰ੍ਹਾਂ ਦੀ ਨਵੀਂ ਚੀਜ਼ਾਂ ਦੀ ਤੁਹਾਨੂੰ ਹੁਣ ਲੋੜ ਹੈ, ਉਹਦੇ ਮੈਂ ਡਿਟੇਲ ਬਾਰੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ। ਇੱਕ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਇੱਥੇ ਰੁਕਣਾ ਪੈ ਰਿਹਾ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ, ਤੁਸੀਂ ਵੀ ਜੁੜੇ ਰਹੋ, ਲਾਈਵ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਸਾਡੇ ਗੈਸਟ, ਗਾਜ਼ੀਪੁਰ ਬਾਰਡਰ ਦਿੱਲੀ ਤੋਂ ਸਾਡੇ ਨਾਲ ਜੁੜੇ ਹਨ, ਅਤੇ ਤੁਸੀਂ ਵੀ ਜੁੜ ਸਕਦੇ ਹੋ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਕਿਸਾਨ ਅੰਦੋਲਨ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਭਾਵੇਂ ਇੰਡੀਆ ਵਿੱਚ ਬੈਠੇ ਹੋ, ਇੰਡੀਆ ਤੋਂ ਬਾਹਰ ਬੈਠੇ ਹੋ, ਅਮੈਰੀਕਾ ਦੇ ਵਿੱਚ, ਨਿਊਯਾਰਕ, ਕੈਲੀਫੋਰਨੀਆ ਦੇ ਵਿੱਚ ਬੈਠੇ ਹੋ, ਕਿਸ ਤਰ੍ਹਾਂ ਤੁਸੀਂ ਆਪਣੀ ਸਪੋਰਟ ਦਿਖਾ ਸਕਦੇ ਹੋ, ਭਾਵੇਂ ਉਹ ਕੋਈ ਕਾਰ ਰੈਲੀ ਹੋਏ ਜਾਂ ਮਹਾਂਪੰਚਾਇਤ ਹੋਏ, ਕਿਸ ਤਰ੍ਹਾਂ ਤੁਹਾਡੀ ਇੱਕ ਇੱਕ ਕੀਤੀ ਹੋਈ ਐਕਸ਼ਨ ਉੱਥੇ ਦਾ ਹੌਸਲਾ ਹੋਰ ਬੁਲੰਦ ਕਰਦੀ ਹੈ, ਉਹਦੀ ਜਾਣਕਾਰੀ ਅਤੇ ਉਹਦੀ ਡਿਸਕਸ਼ਨ ਹੋ ਰਹੀ ਹੈ। ਸਾਡੇ ਨਾਲ ਜੁੜੇ ਹਨ ਗਾਜ਼ੀਪੁਰ ਬਾਰਡਰ ਤੋਂ ਰਵਨੀਤ ਕੌਰ ਜੀ, ਐਡਵੋਕੇਟ, ਐਕਟੀਵਿਸਟ ਅਤੇ ਮਾਈ ਗੁੱਡ ਫਰੈਂਡ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਰਵਨੀਤ ਜੀ ਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਲੈ ਕੇ ਪੇਸ਼ ਕਰਦੇ ਹੋਏ। ਰਵਨੀਤ ਜੀ, ਵੈਲਕਮ ਬੈਕ, ਆਈ ਐਮ ਸੋ ਗਲੈਡ ਟੂ ਹੈਵ ਯੂ, ਬਿਕੋਜ਼ ਤੁਸੀਂ ਇੱਕ ਯੰਗ ਪ੍ਰੋਫੈਸ਼ਨਲ ਹੋ, ਇੱਕ ਫੀਮੇਲ ਹੋ, ਇੱਕ ਐਡਵੋਕੇਟ ਹੋ, ਅਤੇ ਤੁਸੀਂ ਇਸ ਮੋਰਚੇ ਦੇ ਵਿੱਚ ਸ਼ੁਰੂ ਤੋਂ ਇੱਕ ਔਰਗਨਾਈਜੇਸ਼ਨ, ਇੱਕ ਕੋਆਰਡੀਨੇਸ਼ਨ ਅਤੇ ਇੱਕ ਡਿਸਿਪਲਿਨ ਨੂੰ ਅੱਗੇ ਵਧਾਉਣ ਦੀ ਰਿਸਪੋਂਸੀਬਿਲਿਟੀ ਨਿਭਾ ਰਹੇ ਹੋ, ਅਤੇ ਰਕੇਸ਼ ਟਿਕੈਤ ਜੀ ਦੇ ਨਾਲ ਵੀ ਤੁਸੀਂ ਕਾਫੀ ਕਲੋਜ਼ਲੀ ਕੰਮ ਕਰਦੇ ਹੋ, ਉਹਨਾਂ ਦੀ ਵੱਖ ਵੱਖ ਅਪਡੇਟਸ ਤੁਸੀਂ ਸ਼ੇਅਰ ਕੀਤੀ। ਰਵਨੀਤ ਜੀ, ਸਾਡੀ ਗੱਲ ਹੋ ਰਹੀ ਸੀ ਕਿ ਕਿਸ ਤਰ੍ਹਾਂ ਜਿੱਥੇ ਗਰਾਊਂਡ ਦੀ ਸਿਚੁਏਸ਼ਨ ਹੁਣ ਚੇਂਜ ਹੋ ਰਹੀ ਹੈ, ਭਾਵੇਂ ਉਹ ਮੌਸਮ ਕਰਕੇ, ਭਾਵੇਂ ਉਹ 26 ਦੇ ਬਾਅਦ ਜਿਸ ਤਰ੍ਹਾਂ ਇਹ ਅੰਦੋਲਨ ਇਵੋਲਵ ਹੋਇਆ ਉਹਨੂੰ ਲੈ ਕੇ, ਹੁਣ ਮੈਂ ਤੁਹਾਡੇ ਨਾਲ ਸਿੰਪਲ ਕਨਵਰਸੇਸ਼ਨ ਕਰਨਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਜੋ ਇੱਥੇ ਬੈਠੇ ਹੋਏ NRIs ਹਨ, ਉਹ ਕੀ ਆਪਣਾ ਹਿੱਸਾ ਹੋਰ ਪਾ ਸਕਦੇ ਆ, ਬਿਕੋਜ਼ ਤੁਹਾਡੇ ਲਈ ਤਾਂ ਇਹ ਡੇਲੀ ਦੀ ਚੀਜ਼ ਹੈ, ਤੁਸੀਂ ਇਸ ਇਵੈਂਟ, ਇਸ ਮੂਵਮੈਂਟ ਦੇ ਵਿੱਚ ਬੈਠੇ ਹੋ, ਯੂ ਕੈਂਟ ਫਰਗੈਟ ਇਟ। ਤੁਹਾਡੇ ਕੋਲ ਲਗਜ਼ਰ ਨਹੀਂ ਹੈ ਕਿ ਤੁਸੀਂ ਅੱਜ ਕਿਸੇ ਹੋਰ ਕੰਮ ਵਿੱਚ ਬਿਜ਼ੀ ਹੋ ਜਾਓ ਅਤੇ ਤੁਸੀਂ ਅੰਦੋਲਨ ਨੂੰ ਪਿੱਛੇ ਰੱਖ ਲਓ, ਇਹ ਤੁਹਾਡੇ ਕੋਲ, ਕਿਸੇ ਦੇ ਕੋਲ ਜੋ ਉੱਥੇ ਬੈਠੇ ਲਗਜ਼ਰੀ ਨਹੀਂ ਹੈਗੀ ਇੱਥੇ। ਲੇਕਿਨ ਅਬਰੋਡ ਵਿੱਚ ਬੈਠੇ ਹੋਏ ਕਦੀ ਕਵਾਰ ਲੱਗਦਾ ਕਿ ਹਾਂਜੀ ਇਹ ਚੀਜ਼ ਨੂੰ ਬੰਦਾ ਯੂ ਨੋ ਯੂ ਕੈਨ ਫਰਗੈਟ ਅਬਾਊਟ ਇਟ, ਬਟ ਇਸ ਚੀਜ਼ ਨੂੰ ਕਾਇਮ ਰੱਖਦੇ ਹੋਏ ਜੋ ਸਾਡੇ ਇੱਥੇ ਬੈਠੇ ਹੋਏ ਵਿਊਅਰਸ ਵੇਖ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਭ ਤੋਂ ਪਹਿਲੇ ਤਾਂ ਉਹਨਾਂ ਦੀ ਜੋ ਇਹ ਰੈਲੀਜ਼ ਹਨ, ਇਹ ਜੋ ਯੂ ਨੋ ਜਿੱਦਾਂ ਮਹਾਂਪੰਚਾਇਤ ਕੈਲੀਫੋਰਨੀਆ ਦੇ ਵਿੱਚ ਰੱਖੀ ਗਈ ਸੀ ਇਸ ਵੀਕੈਂਡ, ਇਸ ਕਿਸਮ ਦੀ ਜਦੋਂ ਤੁਸੀਂ ਖਬਰਾਂ ਸੁਣਦੇ ਹੋ ਕਿ ਯੂ ਨੋ ਅਮੈਰੀਕਾ, ਕੈਨੇਡਾ, UK ਇਸ ਕਿਸਮ ਦੀ ਇਵੈਂਟਸ ਹੋ ਰਹੀਆਂ, ਉੱਥੇ ਗਰਾਊਂਡ 'ਤੇ ਕੀ ਇੰਪੈਕਟ ਹੁੰਦਾ ਹੈ ਇਨ ਚੀਜ਼ਾਂ ਦਾ? ਪਹਿਲੋਂ ਐਵੇਂ ਲੱਗਦਾ ਹੁੰਦਾ ਕਿ ਅੱਛਾ ਹਰ ਜਗ੍ਹਾ ਦੇ ਲੋਕੀ ਅੱਡ ਅੱਡ ਤਰੀਕੇ ਨਾਲ ਰਹਿ ਰਹੇ ਨੇ, ਪਰ ਹੁਣ ਲੱਗਦਾ ਅਸੀਂ ਸਾਰੇ ਕਨੈਕਟਡ ਆ, ਹੁਣ ਇੱਕ ਬੌਂਡ ਕਿਤੇ ਨਾ ਕਿਤੇ ਵਾਪਸ ਆ ਗਈ ਆ, ਤੇ ਮਤਲਬ ਕੈਨੇਡਾ ਤੇ ਆਸਟ੍ਰੇਲੀਆ, US, ਇੰਡੀਆ ਸਾਰੇ ਸਿੱਖ ਆਪਣੇ ਇਕੱਠੇ ਹੋ ਗਏ ਨੇ ਇਸ ਚੀਜ਼ ਨੂੰ ਲੈ ਕੇ, ਤੇ ਵਧੀਆ ਚੀਜ਼ ਕੋਈ ਹੋ ਹੀ ਨਹੀਂ ਸਕਦੀ ਹੈਗੀ। ਤੇ ਬਾਕੀ ਹੁਣ ਉੱਥੇ ਵੀ ਮਹਾਂਪੰਚਾਇਤ ਹੋ ਰਹੀ ਆ, ਮੈਨੂੰ ਹੁਣੇ ਤੁਹਾਡੇ ਤੋਂ ਸੁਣਨ 'ਚ ਮਿਲਿਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਜਾਣ ਕੇ ਵੀ ਕਿ ਉੱਥੇ ਵੀ ਮਹਾਂਪੰਚਾਇਤ ਹੋ ਰਹੀ ਆ, ਤੇ ਇਹਦਾ ਮਤਲਬ ਆਇਆ ਕਿ ਲੋਕੀ ਕਿੰਨਾ ਸੀਰੀਅਸਲੀ ਲੈ ਰਹੇ ਨੇ ਇਸ ਮੈਟਰ ਨੂੰ, ਕਿਉਂਕਿ ਮੈਨੂੰ ਲੱਗੇ ਕਿਤੇ ਨਾ ਕਿਤੇ ਉਹ ਚੀਜ਼ ਭੁੱਲੀ ਨਾ ਜਾਏ ਕਿ ਇੱਥੇ ਲੜਾਈ ਚੱਲ ਰਹੀ ਆ, ਕਿਉਂਕਿ ਸ਼ੁਰੂ ਸ਼ੁਰੂ 'ਚ ਤੇ ਹਰ ਕਿਸੇ ਨੂੰ ਜੋਸ਼ ਹੁੰਦਾ ਹੈ ਕਿ ਹਾਂ ਚਲੋ ਆਹ ਹੋ ਗਿਆ, ਉਹ ਹੋ ਗਿਆ, ਪਰ ਰੀਅਲ ਲੜਾਈ ਅਜੇ ਵੀ ਚੱਲ ਰਹੀ ਆ ਤੇ ਅਜੇ ਕੰਟੀਨਿਊਡ ਹੈਗੀ ਆ। ਤੇ ਤੁਸੀਂ ਕੰਸਿਸਟੈਂਟ ਕਿੰਨਾ ਰਹਿੰਦੇ ਹੋ, ਕਿਉਂਕਿ ਮੇਰਾ ਵੀ ਬ੍ਰਦਰ ਕੈਨੇਡਾ 'ਚ ਪੜ੍ਹਾਈ ਕਰਦਾ ਸੀਗਾ, ਤੇ ਉਹ ਆਉਂਦਾ ਸੀ ਦੀਦੀ ਪੈਸੇ ਵਗੈਰਾ ਮੇਰੇ ਸਟੂਡੈਂਟ ਫਰੈਂਡਸ ਹੈਗੇ ਨੇ ਉਹ ਕਲਾਉਣਾ ਚਾਹੁੰਦੇ ਨੇ, ਤੇ ਮੈਂ ਉਹਨਾਂ ਨੂੰ ਆਖਿਆ ਤੁਸੀਂ ਇੱਕ ਪੋਕਿਟ ਮਨੀ ਆਪਣੀ ਤਿਆਰ ਰੱਖਿਓ ਹਰ ਮੰਥ ਵਾਸਤੇ, ਤੁਸੀਂ ਇਹ ਨਾ ਸੋਚਿਓ ਤੁਸੀਂ ਇੱਕ ਵਾਰੀ ਪੈਸਾ ਦੇ ਦਿੱਤਾ ਤੇ ਹਾਂਜੀ ਸਾਡਾ ਹੋ ਗਿਆ, ਸਾਡਾ ਪੱਲਾ ਚੜ ਗਿਆ। ਇਹ ਬਹੁਤ ਲੰਮੀ ਚੱਲਣੀ ਹੈ ਜੇ ਲੜਾਈ ਜਿਹੜੀ ਹੈਗੀ ਆ, ਮੇ ਬੀ 2 ਮੰਥ, 3 ਮੰਥ, 4 ਮੰਥ ਕੁਛ ਨਹੀਂ ਕਹਿ ਸਕਦੇ। ਇਸ ਵਾਸਤੇ ਤੁਸੀਂ ਹਰ ਮਹੀਨੇ ਆਪਣੀ ਪੋਕਿਟ ਮਨੀ ਤਿਆਰ ਰੱਖਣੀ ਆ, ਹਰ ਮਹੀਨੇ ਤੁਸੀਂ ਸ਼ੋਰਟ ਸ਼ੋਰਟ ਅਮਾਊਂਟ 'ਚ ਹਰ ਕਿਸੇ ਤੋਂ 10-10 ਰੁਪਏ ਵੀ ਇਕੱਠੇ ਕਰੋਗੇ ਤਾਂ ਬਹੁਤ ਹੋ ਜਾਂਦਾ ਹੈ, ਕਿਉਂਕਿ ਇੱਥੇ ਪਿੰਡਾਂ 'ਚ ਲੋਕ ਇਹੋ ਹੀ ਕਰ ਰਹੇ ਨੇ, ਉਹ 100-100 ਰੁਪਏ ਵੀ ਇਕੱਠਾ ਕਰਦੇ, 1 ਲੱਖ ਰੁਪਇਆ ਇਕੱਠਾ ਕਰਕੇ ਇੱਥੇ ਲਿਆ ਕੇ ਡੋਨੇਟ ਕਰਕੇ ਜਾਂਦੇ ਨੇ, ਤੇ ਉਹ ਵੇਖ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ, ਲੋਕਾਂ ਨੇ ਆਪਣੇ ਆਪ ਨੂੰ ਬਹੁਤ ਵਧੀਆ ਤਰੀਕੇ ਨਾਲ ਔਰਗਨਾਈਜ਼ ਕੀਤਾ ਹੈ। ਹੁਣ ਇੱਥੇ ਕਿਸੇ
ਆਰਗੇਨਾਈਜੇਸ਼ਨ ਦੀ ਕੰਮ ਨਹੀਂ ਚੱਲ ਰਿਹਾ ਇੱਥੇ ਜਿਹੜਾ ਯੂਥ ਆ ਉਹਨਾਂ ਨੇ ਕੀ ਕੀਤਾ ਜਿਵੇਂ ਮੇਰਾ ਇੱਕ ਬ੍ਰਦਰ ਆ ਗਗਨ ਤੇ ਉਹਨੇ ਕੀ ਕੀਤਾ ਹੈ ਉਹਨੇ ਆਪਣੇ ਪਿੰਡ 'ਚ ਹੀ ਗਰੁੱਪ ਬਣਾਤੇ ਨੇ ਵਟਸਐਪ ਗਰੁੱਪ ਅੱਛਾ ਜੀ 15 ਜਾਣੇ ਤੇ ਉਹ 15 ਜਾਣਿਆਂ ਦੇ ਉੱਤੇ ਇੱਕ ਹੈਡ ਤੇ ਉਹ ਮੇਕ ਸ਼ੋਰ ਕਰਦਾ ਹੈ ਅੱਛਾ ਇਸ ਵਾਰੀ ਤੁਸੀਂ 15 ਅਗਰ ਗਾਜ਼ੀਪੁਰ ਬਾਰਡਰ ਤੇ ਜਾ ਰਹੇ ਹੋ ਤੇ 1 ਵੀਕ ਲਈ ਤੋਂ ਅਗਲੇ ਹਫਤੇ ਅਗਲਾ ਗਰੁੱਪ ਜਾਏਗਾ ਤੇ ਪਿੰਡਾਂ 'ਚ ਲੋਕੀ ਇਕੱਠੇ ਹੋ ਗਏ ਨੇ ਆਪਣੇ ਵੈਰ ਛੱਡ ਕੇ ਲੋਕੀ ਤਿਆਰ ਨੇ ਇੱਥੇ ਆਉਣ ਵਾਸਤੇ ਤੇ ਉਹ ਜਿਸ ਤਰੀਕੇ ਨਾਲ ਲੋਕੀ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਇਸ ਵਾਸਤੇ ਉਹ ਬਹੁਤ ਵਧੀਆ ਚੀਜ਼ ਆ ਹੁਣ ਜਿਹੜੇ ਮੇਰੇ ਭਰਾ ਬਾਹਰ ਬੈਠੇ ਨੇ ਜਿਹੜੇ ਕਿਸੇ ਵੀ ਤਰੀਕੇ ਨਾਲ ਹੈਲਪ ਕਰ ਸਕਦੇ ਨੇ ਮੇਰੀ ਆਹੋ ਹੀ ਗੁਜ਼ਾਰਿਸ਼ ਆ ਕਿ ਹੁਣ ਸਭ ਤੋਂ ਜ਼ਿਆਦਾ ਸਾਨੂੰ ਲੋੜ ਹੈਗੀ ਆ ਪਾਣੀ ਦੀ ਵੀ ਪਾਣੀ ਕਿਉਂਕਿ ਗਰਮੀਆਂ 'ਚ ਡਾਇਰੀਆ ਵਗੈਰਾ ਦੇ ਵੀ ਫੈਲਣ ਦੇ ਚਾਂਸਿਸ ਬਹੁਤ ਜ਼ਿਆਦਾ ਹੋ ਜਾਂਦੇ ਤੇ ਸਾਨੂੰ ਸਾਫ਼ ਪਾਣੀ ਦੀ ਜ਼ਿਆਦਾ ਲੋੜ ਪੈਣੀ ਆ ਤੇ ਗਰਮੀ ਬਚਣ ਲਈ ਬਿਮਾਰੀਆਂ ਤੋਂ ਬਚਣ ਲਈ ਉਹਦੇ ਬਾਅਦ 'ਚੋਂ ਮੱਛਰ ਮਲੇਰੀਆ ਡੇਂਗੀ ਆ ਸਾਰੀ ਬਿਮਾਰੀਆਂ ਤੋਂ ਬਚਣ ਲਈ ਸਾਨੂੰ ਜਿਵੇਂ ਹੁਣ ਕੱਲ੍ਹ ਰਾਤੀ ਅਸੀਂ ਟਰਾਲੀ 'ਚ ਜਿਵੇਂ ਬੈਠੇ ਉੱਥੇ ਘੱਟ ਤੋਂ ਘੱਟ ਵੀ 15 ਮੱਛਰ ਫਿਰਨ ਡੇ ਸੀਗੇ ਤੇ ਹੁਣ ਉਹ ਉੱਥੋਂ ਬਚਣ ਲਈ ਅਜੇ ਕੈਨੋਪੀ ਲਾਈ ਗਈ ਅਜੇ ਤੇ ਪਰ ਉਹ ਫਿਊਚਰ 'ਚ ਜਦੋਂ ਗਰਮੀਆਂ ਆ ਗਈਆਂ ਤੇ ਉਹ ਬਹੁਤ ਜ਼ਿਆਦਾ ਦਿੱਕਤ ਹੋ ਜਾਏਗੀ ਹੁਣ ਜਿਹੜੇ ਸਾਡੇ ਭੈਣ ਭਰਾ ਨੇ ਜਿਹੜੇ ਆ ਚੀਜ਼ਾਂ ਅਫੋਰਡ ਕਰ ਸਕਦੇ ਨੇ ਉੱਥੇ ਬਹਿ ਕੇ ਤੇ ਉਹ ਤੇ ਆਪਣੀ ਟਰਾਲੀਆਂ ਤੇ ਵਿੱਚ ਪੱਖੇ ਲਵਾ ਰਹੇ ਨੇ ਏਸੀ ਲਵਾ ਰਹੇ ਕਈ ਲੋਕੀ ਪਰ ਆਪਾਂ ਨੂੰ ਆਹ ਵੀ ਵੇਖਣਾ ਪਏਗਾ ਇੱਕ ਮੇਜਰ ਚੰਕ ਹੈਗਾ ਇਹ ਜਿਹੜਾ ਗਰੀਬ ਆ ਤੇ ਉਹ ਅਜੇ ਆ ਚੀਜ਼ ਨਹੀਂ ਅਫੋਰਡ ਕਰ ਸਕਦੇ ਹੈਗੇ ਤੇ ਅਸੀਂ ਨਹੀਂ ਚਾਹੁੰਦੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਲੜਾਈ ਤੋਂ ਪਿੱਛੇ ਰਹਿ ਜਾਣ ਜੀ ਅਸੀਂ ਚਾਹੁੰਦੇ ਹਾਂ ਆਹ ਜਿਹੜੀ ਲੜਾਈ ਆ ਆਪਣੀ ਗਰਮੀਆਂ 'ਚ ਵੀ ਚੱਲਦੀ ਰਹੇ ਤੇ ਆਹ ਜਿਹੜੇ ਲੋਕੀ ਨੇ ਉੱਥੇ ਕਿਸੇ ਵੀ ਤਰੀਕੇ ਨਾਲ ਆਪਣੇ ਆਪ ਨੂੰ ਆਹ ਨਾ ਫੀਲ ਕਰਨ ਕਿ ਅਸੀਂ ਆ ਕੇ ਇੱਥੇ ਕਿਉਂਕਿ ਆਹ ਲੜਾਈ ਤੁਹਾਨੂੰ ਦੇਖਣੀ ਪਏਗੀ ਹਰ ਕਿਸੇ ਦੀ ਆ ਤੇ ਉਹ ਉੱਥੇ ਜਿਹੜਾ ਬੰਦਾ ਬੈਠਾ ਉਹਦੀ ਜਿੰਨੀ ਲੜਾਈ ਆ ਓਨੀ ਆਪਣੇ ਸਾਰਿਆਂ ਦੀ ਆ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ ਹੈਗਾ ਉੱਥੇ ਬਹਿ ਕੇ ਤੁਹਾਡੇ ਤੇ ਤੁਸੀਂ ਅਹਿਸਾਨ ਨਹੀਂ ਕਰ ਰਹੇ ਹੋ ਉੱਥੇ ਇੱਥੇ ਬਹਿ ਕੇ ਘਰ ਬਹਿ ਕੇ ਤੇ ਆਪਾਂ ਸਾਰਿਆਂ ਨੂੰ ਇਸ ਟਾਈਮ ਰਲ ਕੇ ਇਹਨੂੰ ਕਰਨਾ ਪੈਣਾ ਹੈ ਹੁਣ ਆਟੋਮੋਸ ਦੀ ਲੋੜ ਪੈਣੀ ਆ ਬਹੁਤ ਜ਼ਿਆਦਾ ਮੱਛਰਦਾਨੀ ਦੀ ਲੋੜ ਪੈਣੀ ਆ ਜਿਵੇਂ ਸਾਫ਼ ਪਾਣੀ ਦੀ ਮੈਂ ਤੁਹਾਨੂੰ ਦੱਸਿਆ ਉਹਦੇ ਬਾਅਦ ਚੋਂ ਕੂਲਰਾਂ ਦੀ ਲੋੜ ਪੈਣੀ ਆ ਪੱਖਿਆਂ ਦੀ ਲੋੜ ਪੈਣੀ ਆ ਹੁਣੇ ਤੱਕ ਤੇ ਜਿਵੇਂ ਅਸੀਂ ਕੰਬਲ ਰਜਾਈ ਲੈ ਕੇ ਠੰਡ ਰੋਕ ਲਈਦੀ ਸੀਗੀ ਅੱਗ ਬਾਲ ਲਈ ਤੇ ਥੋੜੀ ਜਿਹੀ ਲੱਕੜਾਂ ਪੁਲਿਸ ਵਾਲਿਆਂ ਨੂੰ ਵੀ ਦੇਤੀਆਂ ਚਲੋ ਤੁਸੀਂ ਅੱਗ ਸੇਕ ਲਓ ਪਰ ਹੁਣ ਸਿਨੈਰੀਓ ਬਦਲਣ ਵਾਲਾ ਹੈ ਬਹੁਤ ਜ਼ਿਆਦਾ ਦਿੱਕਤ ਆਉਣ ਵਾਲੀ ਕਿਉਂਕਿ ਮੈਂ ਦਿੱਲੀ ਖੁਦ ਰਹੀ ਹਾਂ 4 ਸਾਲ ਤੇ ਮਤਲਬ ਤੁਸੀਂ ਆਹ ਲਾ ਲਓ ਸਾਰਾ ਦਿਨ ਮਤਲਬ ਏਸੀ ਦੇ ਅੱਗੋਂ ਨਹੀਂ ਉੱਠੀਦਾ ਸੀਗਾ ਇੰਨੀ ਜ਼ਿਆਦਾ ਗਰਮੀ ਪੈਂਦੀ ਸੀ ਤੇ ਆਈ ਡੋਂਟ ਨੋ ਹੁਣ ਇੱਕ ਵਾਰੀ ਲੂ ਸ਼ੁਰੂ ਹੋ ਗਈ ਇੱਥੋਂ ਦੀ ਜਿਹੜੀ ਹੌਟ ਵਿੰਡਸ ਨੇ ਤੇ ਫਿਰ ਦਿੱਕਤ ਜ਼ਿਆਦਾ ਹੋ ਜਾਏਗੀ ਤੇ ਜਿੰਨੇ ਵੀ ਮੇਰੇ ਭੈਣ ਭਰਾ ਨੇ ਅਗਰ ਕਿਸੇ ਤਰੀਕੇ ਨਾਲ ਸਮਾਨ ਕਲਾ ਸਕਦੇ ਨੇ ਤੁਸੀਂ ਕਿਸੇ ਤਰੀਕੇ ਨਾਲ ਅਗਰ ਡੋਨੇਟ ਕਰ ਸਕਦੇ ਹੋ ਤਾਂ ਉਹ ਤੋਂ ਚੰਗੀ ਗੱਲ ਕੋਈ ਹੋ ਹੀ ਨਹੀਂ ਸਕਦੀ ਹੈ ਕਿ ਇਸ ਟਾਈਮ ਜੀ ਤੇ ਰਵਨੀਤ ਜੀ ਇੱਥੇ ਇਹ ਵੀ ਪੁੱਛਣਾ ਬਣਦਾ ਹੈ ਕਿ ਜਦੋਂ ਡੋਨੇਸ਼ਨ ਦੀ ਗੱਲ ਆਉਂਦੀ ਹੈ ਯੂ ਨੋ ਜੋ ਲੋਕੀ ਖੁੱਲ੍ਹ ਕੇ ਆਪਣੇ ਪੈਸੇ ਤੋਂ ਜਾਂ ਸਮਾਨ ਤੋਂ ਜਾਂ ਜਿੱਦਾਂ ਵੀ ਕੁਛ ਡੋਨੇਸ਼ਨ ਪਾਉਣਾ ਚਾਹੁੰਦੇ ਉਹਨਾਂ ਨੂੰ ਤੁਸੀਂ ਵਰਡਸ ਆਫ ਕੌਸ਼ਨ ਕੀ ਕਹਿਣਾ ਚਾਹੋਗੇ ਬਹੁਤ ਜ਼ਿਆਦਾ ਜ਼ਰੂਰੀ ਕਿਉਂਕਿ ਜਦੋਂ ਸਿੰਘੂ ਬਾਰਡਰ ਤੋਂ ਬੈਰੀਗੇਟ ਤੋੜੇ ਗਏ ਸੀਗੇ ਅਸੀਂ ਉਸ ਦਿਨ ਤੋਂ ਹੀ ਬਹੁਤ ਜ਼ਿਆਦਾ ਪੰਪ ਅਪ ਹੀ ਅਸੀਂ ਉਸ ਦਿਨ ਤੋਂ ਹੀ ਮੈਂ ਅਤੇ ਮੇਰੇ ਹਸਬੈਂਡ ਆਉਣ ਨੂੰ ਤਿਆਰ ਸੀਗੇ ਸਿੰਘੂ ਬਾਰਡਰ 'ਤੇ ਬਟ ਅਗੇਨ ਸਾਡਾ ਕੰਮ ਚੱਲ ਰਹੀ ਅਤੇ ਅਸੀਂ ਨਹੀਂ ਆ ਪਾਏ ਬਟ ਅਸੀਂ ਮਨੀ ਡੋਨੇਟ ਕਰਦੇ ਹੁੰਦੇ ਸੀਗੇ ਅਤੇ ਹੁਣ ਜਿਹੜੇ ਸਾਡੇ ਜਾਣ ਪਛਾਣ ਦੇ ਕੋਈ ਉੱਥੇ ਜਾ ਟੈਂਟ ਲੈ ਕੇ ਜਾਂ ਕੁਛ ਲੈ ਕੇ ਅਤੇ ਅਸੀਂ ਉਹਨਾਂ ਨੂੰ ਮਨੀ ਦੇ ਛੱਡੀਦਾ ਸੀਗਾ ਬਟ ਹੁਣ ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਹੈ ਕਈ ਲੋਕੀ ਹੈਗੇ ਨੇ ਜਿਹਨਾਂ ਦੇ ਰਿਸ਼ਤੇਦਾਰ ਨਹੀਂ ਹੈਗੇ ਇੱਥੇ ਤਾਂ ਅਸੀਂ ਉਹਨਾਂ ਵਾਸਤੇ ਸਭ ਤੋਂ ਪਹਿਲਾਂ ਤਾਂ ਕੌਸ਼ਨ ਆ ਕਰਾਂਗੇ ਪਲੀਜ਼ ਆਪਣਾ ਪੈਸਾ ਕਿਸੇ ਨੂੰ ਵੀ ਐਵੇਂ ਨਾ ਦੇ ਦਿਓ ਤੁਸੀਂ ਕਿਸੇ 'ਤੇ ਵੀ ਐਵੇਂ ਬਲਾਈਂਡਲੀ ਟਰੱਸਟ ਨਹੀਂ ਕਰ ਸਕਦੇ ਹੈਗੇ ਆਪਣੇ ਪੈਸੇ ਨੂੰ ਲੈ ਕੇ ਕਿਉਂਕਿ ਅਗਰ ਉਹ ਪੈਸਾ ਸਾਡੇ ਤੱਕ ਪਹੁੰਚਿਆ ਹੀ ਨਹੀਂ ਕਿਸੇ ਗਰੀਬ ਦੇ ਕੰਮ ਆਇਆ ਹੀ ਨਹੀਂ ਅਤੇ ਸਾਡੇ ਜਿਹੜੇ ਫਾਰਮਰਸ ਨੇ ਉਹ ਤਾਂ ਵੀ ਧੁੱਪ 'ਚ ਸਿਕਣ ਡਏ ਨੇ ਅਤੇ ਉਹਦਾ ਕੋਈ ਸੈਂਸ ਨਹੀਂ ਪਏਗਾ ਸਭ ਤੋਂ ਵਧੀਆ ਤਰੀਕਾ ਜੋ ਮੈਨੂੰ ਲੱਗਦਾ ਅਗਰ ਤੁਸੀਂ ਕਿਸੇ ਨੂੰ ਜਾਣਦੇ ਹੋ ਕਮੇਟੀ ਦੇ ਮੈਂਬਰਸ ਨੂੰ ਠੀਕ ਹੈ ਤੁਸੀਂ ਉਹਨਾਂ ਨੂੰ ਕੰਟੈਕਟ ਕਰੋ ਅਤੇ ਤੁਸੀਂ ਉਹਨਾਂ ਨੂੰ ਪੈਸਾ ਦਿਓ ਬਟ ਮੈਜੋਰਿਟੀ ਲੋਕ ਅਜੇ ਵੀ ਨੇ ਉਹਨਾਂ ਨੂੰ ਪਤਾ ਹੀ ਨਹੀਂ ਗਾ ਕਿ ਕਮੇਟੀ
ਕਮੇਟੀ ਚ ਕੌਣ ਕੌਣ ਆ, ਕਿੰਨੇ ਟਾਈਮ ਤੱਕ ਤੇ ਅਸੀਂ ਵੀ ਕਾਫੀ ਕਨਫਿਊਜ਼ ਰਹੇ ਸੀ, ਅੱਛਾ ਕਿਹੜੇ ਵਾਲੇ ਜਣੇ ਹੈਗੇ ਨੇ। ਫਿਰ ਅਸੀਂ ਕਮੇਟੀ ਨੂੰ ਆਖਿਆ ਤੁਸੀਂ ਸਾਨੂੰ ਇੱਕ ਲਿਸਟ ਪ੍ਰਿਪੇਅਰ ਕਰਕੇ ਦਿਓ ਕਮੇਟੀ ਚ ਹੈਗੇ ਕਿਹੜੇ ਕਿਹੜੇ ਮੈਂਬਰ ਨੇ, ਤੇ ਉਹ ਲਿਸਟ ਅਸੀਂ ਇੱਥੇ ਪਬਲਿਸਾਈਜ਼ ਕੀਤੀ। ਉਹਦੇ ਬਾਅਦ ਚੋਂ ਹੁਣ ਸਭ ਤੋਂ ਵਧੀਆ ਤਰੀਕਾ ਇਹ ਕਿ ਅਸੀਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਸਿੰਘੂ ਬਾਰਡਰ ਵਾਲਿਆਂ ਨੇ ਆਪਣਾ ਇੱਕ ਉਹ ਇੰਸਟਾਗ੍ਰਾਮ ਬਣਾਇਆ, ਆਪਣਾ ਇੱਕ ਅੱਡ ਤੋਂ ਚੈਨਲ ਬਣਾਇਆ, ਫੇਸਬੁੱਕ ਬਣਾਇਆ, ਤੇ ਅਸੀਂ ਵੀ ਆਪਣਾ ਗਾਜ਼ੀਪੁਰ ਬਾਰਡਰ ਦੇ ਇੱਕ ਆਫੀਸ਼ੀਅਲ ਪੇਜ ਬਣਾਇਆ ਹੋਇਆ ਜੀ। ਤੇ ਜਿਹਨੂੰ ਗੁਲਪਨਾਗ ਜੀ ਫੋਲੋ ਕਰ ਰਹੇ ਨੇ, ਜਿਹ ਚ ਤੁਸੀਂ ਟਾਈਮ ਤੋਂ ਟਾਈਮ ਦੇਖੋਗੇ ਹਰਫ ਜੀ ਦੀ ਤੇ ਕਨਵਰ ਗਰੇਵਾਲ ਜੀ ਦੀ ਵੀਡੀਓ ਪਾਈ ਜਾਂਦੀ, ਪੂਰਾ ਲਾਈਵ ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਉਹਦੇ ਬਾਅਦ ਚੋਂ ਜਿਹੜੇ ਆਪਣੇ ਕਮੇਟੀ ਦੇ ਮੈਂਬਰਸ ਨੇ ਉਹ ਵੀ ਉਸ ਪੇਜ ਨੂੰ ਫੋਲੋ ਕਰ ਰਹੇ ਨੇ, ਤੇ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਉਸ ਪੇਜ ਤੇ ਡੀਐਮ ਕਰੋ, ਅਸੀਂ ਆਈਟੀ ਟੀਮ ਦੇ ਹੈਗੇ ਹਾਂ, ਅਸੀਂ ਤੁਹਾਨੂੰ ਸਿੱਧਾ ਕਮੇਟੀ ਮੈਂਬਰਸ ਦੇ ਨਾਲ ਆਪਾਂ ਕੰਟੈਕਟ ਕਰਵਾ ਦਾਂਗੇ, ਜਿਹੜੇ ਅਕਾਊਂਟਸ ਵਾਲੇ ਮੈਂਬਰ ਨੇ ਉਹਨਾਂ ਨਾਲ ਕੰਟੈਕਟ ਕਰਵਾ ਲਾਂਗੇ, ਤੇ ਮੇਰੇ ਖਿਆਲ ਨਾਲ ਸਭ ਤੋਂ ਸੇਫ ਤੇ ਵਧੀਆ ਤਰੀਕਾ ਰਹੇਗਾ। ਬਿਲਕੁਲ, ਐਂਡ ਯੂ ਨੋ ਵਾਂਸ ਅਗੇਨ ਰਵਨੀਤ ਜੀ, ਭਾਵੇਂ ਇਹ ਨੌਜਵਾਨਾਂ ਲਈ ਤਾਂ ਆਸਾਨੀ ਦੀ ਗੱਲ ਸੀਗੀ, ਬਟ ਅੱਜ ਦੀ ਡੇਟ ਵਿੱਚ ਆਪਾਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਨੇ ਕਿੰਨਾ ਵੱਡਾ ਅਧਿਕਾਰ ਨਿਭਾਇਆ ਇਸ ਅੰਦੋਲਨ ਦੇ ਵਿੱਚ, ਅਤੇ ਨੌਜਵਾਨਾਂ ਨੂੰ ਛੱਡ ਕੇ ਤਾਂ ਸਾਡੇ ਬਜ਼ੁਰਗ ਵੀ ਯੂਜ਼ ਕਰੇ ਸੋਸ਼ਲ ਮੀਡੀਆ ਦੇ ਬਾਰੇ। ਤੁਸੀਂ ਕੀ ਕੁਛ ਲਫ਼ਜ਼ ਕਹਿਣਾ ਚਾਹੋਗੇ ਵਿਊਅਰਸ ਲਈ ਕਿ ਕਿਸ ਤਰ੍ਹਾਂ ਤੁਸੀਂ ਰੈਕਮੈਂਡ ਕਰਦੇ ਹੋ ਕਿ ਉਹ ਯੂਜ਼ ਕਰਨ ਸੋਸ਼ਲ ਮੀਡੀਆ ਨੂੰ, ਤਾਂ ਕਿ ਉਹ ਚੰਗੀ ਤਰ੍ਹਾਂ ਉਹਨਾਂ ਦੀ ਐਫਰਟਸ ਯੂਜ਼ ਹੋਣ, ਨਾ ਕਿ ਗਲਤ ਪਾਸੇ ਉਹਨਾਂ ਦੀ ਲਾਈਕਸ ਅਤੇ ਕਲਿੱਕਾਂ ਪੈ ਰਹੀਆਂ ਹੋਣ। ਸਭ ਤੋਂ ਵੱਡੀ ਚੀਜ਼ ਆਇਆ ਕਿ ਤੁਸੀਂ ਪਹਿਲਾਂ ਆਈਡੈਂਟੀਫਾਈ ਕਰੋ ਕਿ ਔਥੈਂਟਿਕ ਪੇਜ ਕਿਹੜੇ ਨੇ, ਤੁਸੀਂ ਪਲੀਜ਼ ਉਹਨਾਂ ਨੂੰ ਫੋਲੋ ਕਰੋ, ਕਿਉਂਕਿ ਹੁਣ ਅਸੀਂ ਕੱਲ ਮੇਰੇ ਹਸਬੈਂਡ ਫਲੈਕਸੀ ਵੀ ਬਣਵਾਉਣ ਗਏ ਸੀ ਨਾ, ਪਹਿਲਾਂ ਸਭ ਤੋਂ ਪਹਿਲਾਂ ਜਾ ਕੇ ਉੱਥੋਂ ਸਬਸਕ੍ਰਾਈਬ ਕਰਾਇਆ ਕਿ ਵੀ ਤੁਸੀਂ ਪਹਿਲਾਂ ਪੇਜ ਸਬਸਕ੍ਰਾਈਬ ਕਰੋ, ਤੇ ਕਿਉਂਕਿ ਇੱਕ ਚੀਜ਼ ਆਇਆ ਕਿਉਂਕਿ ਸਾਨੂੰ ਬਲੂ ਟਿਕ ਛੇਤੀ ਨਹੀਂ ਮਿਲਦਾ ਹੈਗਾ, ਤੇ ਉਹਦੇ ਕਈ ਲੋਕ ਆਪਣਾ ਕ੍ਰੀਏਟ ਕਰਨ ਲਈ, ਆਪਣਾ ਪੈਸਾ ਫੰਡ ਕ੍ਰੀਏਟ ਕਰਨ ਲਈ ਇੱਕ ਡੁਪਲੀਕੇਟ ਪੇਜ ਬਣਾ ਲੈਂਦੇ ਨੇ, ਤੇ ਉਸ ਚੀਜ਼ ਨੂੰ ਕਾਊਂਟਰ ਕਰਨ ਲਈ ਅਸੀਂ ਔਥੈਂਟਿਕ ਲੋਕਾਂ ਤੋਂ ਉਹਨੂੰ ਫੋਲੋ ਕਰਾਇਆ, ਅਸੀਂ ਲਾਈਵ ਜਾਈਦਾ ਉਸ ਪੇਜ ਤੋਂ, ਉਹਦੇ ਬਾਅਦ ਚੋਂ ਕੀ ਆਉਂਦੇ ਕਿ ਅਸੀਂ ਉਹਦੇ ਫੋਲੋਵਰਸ ਕੋਸ਼ਿਸ਼ ਕਰੇ ਜ਼ਿਆਦਾ ਤੋਂ ਜ਼ਿਆਦਾ ਛੇਤੀ ਤੋਂ ਛੇਤੀ ਵਧਣ, ਹਰ ਕੋਈ ਬੰਦਾ ਉਹਨੂੰ ਫੋਲੋ ਕਰੇ। ਹੁਣ ਆ ਸਾਡੇ ਸਾਹਮਣੇ ਚੈਲੇਂਜ ਜਿਹੜਾ ਆ ਗਿਆ ਉਹਨੂੰ ਕਾਊਂਟਰ ਕਰਨ ਲਈ ਅਸੀਂ ਇਹਦੇ ਫਲੈਕਸੀ ਵੀ ਬਣਵਾਏ ਨੇ, ਕੱਲ੍ਹ ਪੈਂਫਲੇਟ ਬਣਵਾਏ ਨੇ ਜਿਹੜੇ ਲੋਕਾਂ 'ਚ ਵੰਡੇ ਜਾਣਗੇ, ਤਾਂ ਕਿ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਕੋਈ ਇਸ਼ੂ ਨਾ ਆਏ, ਸਾਨੂੰ ਕੰਟੈਕਟ ਕਰਨ ਲਈ, ਅਪਡੇਟ ਲੈਣ ਲਈ, ਤੇ ਲੋਕਾਂ ਦੇ ਆਪਣੇ ਇੰਟਰਵਿਊ ਵੇਖਣ ਲਈ, ਕਿਉਂਕਿ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਸਿੰਪਲ ਅਗਰ ਵਲੰਟੀਅਰ ਵੀ ਆ ਤੇ ਉਹਦੀ ਇੱਕ ਸਟੋਰੀ ਵਿਖਾਈ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ, ਤਾਂ ਕਿ ਫਿਊਚਰ 'ਚ ਉਹਦਾ ਯੋਗਦਾਨ ਵੀ ਕਿਤੇ ਨਾ ਕਿਤੇ ਹਿਸਟਰੀ 'ਚ ਰਹੇ। ਜੀ ਬਿਲਕੁਲ ਬਿਲਕੁਲ, ਐਬਸੋਲੂਟਲੀ, ਐਂਡ ਹਿਸਟਰੀ ਤਾਂ ਬਣ ਰਹੀ ਹੈ, ਲਿਖੀ ਜਾ ਰਹੀ ਹੈ, ਆਈ ਮੀਨ ਯੂ ਆਰ ਲਿਵਿੰਗ ਇਟ, ਯੂ ਨੋ, ਜੋ ਤੁਹਾਡਾ ਰੋਲ ਤੁਸੀਂ ਨਿਭਾ ਰਹੇ ਹੋ। ਇੱਕ ਵਾਰੀ ਫਿਰ ਮੈਂ ਜਿੰਨੀ ਵਾਰੀ ਵੀ ਕਹਾਂ ਇਨਫ ਨਹੀਂ ਹੈ, ਸੋ ਥੈਂਕ ਯੂ ਸੋ ਮਚ, ਤੁਹਾਡਾ, ਤੁਹਾਡੀ ਹਸਬੈਂਡ ਦਾ, ਤੁਹਾਡੇ ਪਰਿਵਾਰ ਦਾ, ਅਤੇ ਜੋ ਤੁਹਾਡੇ ਨਾਲ ਟੀਮ ਜੁੜੀ ਹੋਈ ਹੈ ਗਾਜ਼ੀਪੁਰ ਬਾਰਡਰ 'ਤੇ, ਜਿਨ੍ਹਾਂ ਨੂੰ ਮੈਂ ਮਿਲੀ ਸੀ ਲਾਸਟ ਟਾਈਮ, ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫਿਰ ਥੈਂਕ ਯੂ ਸੋ ਮਚ, ਸਾਡੇ ਸਾਰੇ ਵਿਊਅਰਸ ਵੱਲੋਂ ਬਹੁਤ ਵੱਡੀ ਤੁਹਾਡੀ ਦੇਣ ਹੈ, ਤੁਸੀਂ ਇਸੇ ਤਰ੍ਹਾਂ ਡਟ ਕੇ ਲੱਗੇ ਰਹੋ, ਅਤੇ ਜ਼ਰੂਰ ਸਾਡੇ ਨਾਲ ਵਾਪਸ ਆ ਕੇ ਜੁੜੋ, ਵੱਖ ਵੱਖ ਅਪਡੇਟਸ ਲੈ ਕੇ ਆਓ, ਐਂਡ ਸਟੇ ਕੂਲ ਰਵਨੀਤ ਜੀ, ਜਿੱਥੇ ਉੱਥੇ ਇੰਨੀ ਗਰਮੀ ਪੈ ਰਹੀ ਹੈ ਤੁਸੀਂ ਠੰਡ ਜ਼ਰੂਰ ਰੱਖੋ, ਬਟ ਗੁੱਡ ਟੂ ਹੈਵ ਯੂ, ਹੈਵ ਅ ਗੁੱਡ ਰੈਸਟ ਆਫ ਯੂਰ ਡੇ, ਸਤਿ ਸ਼੍ਰੀ ਅਕਾਲ। ਥੈਂਕ ਯੂ ਸੋ ਮਚ ਅਸ਼ਮਿਤਾ ਜੀ, ਬਾਕੀ ਹੁਣ ਅਸੀਂ ਜੂਸ ਦੇ ਲੰਗਰ ਵੀ ਲਾਉਣੇ ਨੇ, ਤੇ ਟੈਂਗ ਤੇ ਰਸਨਾ ਦੇ ਲੰਗਰ ਲਾਉਣੇ ਨੇ, ਤੇ ਐਂਡ ਆਈ ਹੋਪ ਤੁਸੀਂ ਛੇਤੀ ਵਾਪਸ ਆਓ, ਤੇ ਤੁਸੀਂ ਇੱਕ ਵਾਰੀ ਫਿਰ ਤੋਂ ਦੇਖੋ ਕਿ ਅਸੀਂ ਇਸ ਮੋਰਚੇ ਨੂੰ ਥੱਲੇ ਪੈਣ ਹੀ ਨਹੀਂ ਦੇਣਾ ਹੈਗਾ, ਭਾਵੇਂ ਜਿੰਨੀ ਮਰਜ਼ੀ ਦਿੱਕਤ ਆਉਣ। ਬਿਲਕੁਲ ਬਿਲਕੁਲ, ਤੁਹਾਡੇ ਮੂੰਹ 'ਚ ਘੀ ਸ਼ੱਕਰ, ਹੈਵ ਅ ਗੁੱਡ ਰੈਸਟ ਟੂਡੇ। ਰਵਨੀਤ ਕੌਰ ਜੀ, ਐਡਵੋਕੇਟ, ਐਕਟਿਵਿਸਟ, ਤੇ ਗਾਜ਼ੀਪੁਰ ਬਾਰਡਰ ਤੋਂ, ਸਾਨੂੰ ਜੋ ਵੀ ਬਾਰਡਰ 'ਤੇ ਔਨ ਦਾ ਗਰਾਊਂਡ ਸਿਚੁਏਸ਼ਨ ਹੈ ਅਤੇ ਕੀ ਉਹਨਾਂ ਦੀ ਚੇਂਜਿੰਗ ਨੀਡਸ ਹਨ, ਉਹਦੀ ਜਾਣਕਾਰੀ ਤੁਹਾਨੂੰ ਦਿੱਤੀ ਹੈ। ਮੈਂ ਸ਼ੋਅ ਦੀ ਸਮਾਪਤੀ ਸਿਰਫ ਇੱਕ ਗੱਲ ਦੇ ਨਾਲ ਕਰਾਂਗੀ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਹਮਦਰਦੀ ਰੱਖਦੇ ਹੋ ਇਸ ਕੌਜ਼ ਦੇ ਨਾਲ, ਅਤੇ ਹਰ ਇੱਕ ਨੂੰ ਹੁੰਦਾ ਕਿ ਸਾਡੇ ਵੱਲੋਂ ਕਿਸ ਤਰ੍ਹਾਂ ਸਪੋਰਟ ਕੀਤੀ ਜਾ ਸਕਦੀ ਹੈ, ਤੁਹਾਡੀ ਸਪੋਰਟ ਲੇਕਿਨ ਉਨੀ ਕੀ ਵੈਲਿਊਬਲ ਹੈ ਜਿੰਨੀ ਤੁਸੀਂ ਉਹਨੂੰ ਸਹੀ ਪਾਸੇ ਰੱਖ ਰਹੇ ਹੋ, ਅਤੇ ਅਗਰ ਤੁਹਾਡੀ ਸਪੋਰਟ ਲੋਕਲੀ ਤੁਸੀਂ ਕਰਨੀ ਹੈ, ਜਿਸ ਤਰ੍ਹਾਂ ਸੰਦੀਪ ਸਿੰਘ ਜੀ ਨੇ ਸਾਨੂੰ ਪਹਿਲੇ ਦੱਸਿਆ ਪ੍ਰੋਗਰਾਮ ਦੇ ਵਿੱਚ, ਤੁਸੀਂ ਲੋਕਲੀ ਕੀ ਕੁਛ ਕਰ ਸਕਦੇ ਹੋ, ਇਵੈਂਟ ਰੱਖੋ, ਕਾਰ ਰੈਲੀਜ਼ ਰੱਖੋ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਰੱਖੋ ਜਿਹਦੇ ਨਾਲ ਤੁਹਾਡੇ ਲੋਕਲ ਇਲੈਕਟਿਡ ਅਫੀਸ਼ਲਸ ਜਾਣਕਾਰ ਹੋਣ, ਉਹਨਾਂ ਦੀ ਹਾਜ਼ਰੀ ਲੱਗੇ ਪ੍ਰੋਗਰਾਮ ਦੇ ਵਿੱਚ, ਤਾਂ ਕਿ ਗਵਰਨਮੈਂਟ ਦੇ ਹਰ ਇੱਕ ਲੈਵਲ 'ਤੇ
ਤੁਹਾਡੇ ਲੋਕਲ ਤੋਂ ਲੋਕਲ ਪੋਲੀਟੀਸ਼ੀਅਨ ਤੁਹਾਡਾ ਭਾਵੇਂ ਸਿਟੀ ਕਾਉਂਸਲ ਮੈਂਬਰ ਹੋਏ ਜਾਂ ਕੋਈ ਉਸ ਤੋਂ ਵੀ ਛੋਟੇ ਲੈਵਲ ਦਾ ਪੋਲੀਟੀਸ਼ੀਅਨ ਹੋਏ, ਉਹਦੇ ਤੋਂ ਸ਼ੁਰੂ ਕਰਕੇ ਵੱਡੇ ਤੋਂ ਵੱਡੇ ਲੈਵਲ ਤੱਕ ਤੁਹਾਡੇ ਸਟੇਟ ਅਸੈਂਬਲੀਮੈਨ ਜੋ ਤੁਹਾਨੂੰ ਸਟੇਟ ਲੈਵਲ 'ਤੇ ਰੈਪ੍ਰਜੈਂਟ ਕਰਦੇ ਆ, ਤੁਹਾਡੇ ਹੱਕ ਨੂੰ, ਤੁਹਾਡੀ ਆਵਾਜ਼ ਨੂੰ ਚੱਕਦੇ ਹੈ, ਅਤੇ ਉਸ ਤੋਂ ਵੀ ਵੱਧ ਫੈਡਰਲ ਲੈਵਲ 'ਤੇ ਤੁਹਾਡੇ ਕਾਂਗਰਸਮੈਨ, ਤੁਹਾਡੇ ਸੈਨੇਟਰਸ, ਗਵਰਨਰਸ, ਉਹਨਾਂ ਤੱਕ ਤੁਹਾਡੀ ਇਹ ਗੱਲ ਜਾਣੀ ਚਾਹੀਦੀ ਹੈ। ਅਤੇ ਇਸ ਤਰ੍ਹਾਂ ਦਾ ਤੁਸੀਂ ਐਕਟਿਵਿਜ਼ਮ ਆਪਣੇ ਵੱਲੋਂ ਆਪਣੇ ਸ਼ਹਿਰ 'ਚ ਸ਼ੁਰੂ ਕਰੋ, ਅਤੇ ਜਿੱਥੇ ਮੋਰਚੇ ਨੂੰ ਸਪੋਰਟ ਕਰਨ ਦੀ ਗੱਲ ਆਉਂਦੀ, ਇੱਕ ਵਾਰੀ ਫਿਰ ਗਰਮੀਆਂ ਦੇ ਦਿਨ ਸ਼ੁਰੂ ਹੋ ਗਿਆ, ਉਹਨਾਂ ਦੀ ਨੀਡਸ ਚੇਂਜ ਹੋ ਰਹੀਆਂ ਹਨ। ਜੋ ਸਾਡੇ ਬਜ਼ੁਰਗ ਹਨ, ਸਰਦੀਆਂ ਦੇ ਵਿੱਚ ਤਾਂ ਉਹਨਾਂ ਨੇ ਕੰਮ ਸਾਰ ਲਿਆ, ਕੰਬਲ ਲੈ ਕੇ ਉਹਨਾਂ ਨੇ ਆਪਣੇ ਆਪ ਨੂੰ ਗਰਮ ਰੱਖਿਆ, ਅੱਗ ਜਲਾ ਜਲਾ ਕੇ ਉਹਨਾਂ ਨੇ ਆਪਣੇ ਆਪ ਨੂੰ ਗਰਮ ਰੱਖਿਆ, ਬਟ ਹੁਣ ਗਰਮੀਆਂ ਦੇ ਵਿੱਚ ਬੰਦਾ ਕਿੰਨਾ ਕੁ ਕਰ ਸਕਦਾ? ਤੁਸੀਂ ਸੋਚੋ ਖੁਦ ਕਿ ਬੰਦੇ ਨੂੰ ਇੱਥੇ ਅਮੈਰੀਕਾ ਬੈਠੇ ਹੋਏ 80-90 ਟੈਂਪਰੇਚਰ ਜਾਂਦਾ, ਸਾਡੀ ਇੱਦਾਂ ਹੋ ਜਾਂਦੀ ਹੈ ਕਿ ਏਸੀ ਤੋਂ ਬੰਦਾ ਬਾਹਰ ਨਿਕਲਦਾ ਹੀ ਨਹੀਂ ਹੈ, ਅਤੇ ਉੱਥੇ ਤਾਂ ਇਹ ਨੋਰਮਲ ਹੈ, ਅਤੇ ਉੱਥੇ ਤਾਂ ਬਿਜਲੀ ਵੀ ਨਹੀਂ ਤਾਂ ਪਾਣੀ ਵੀ ਨਹੀਂ, ਅਤੇ ਕਿਸ ਤਰ੍ਹਾਂ ਦੇ ਹਾਲਾਤ ਹੋਣ ਜਾ ਰਹੇ ਹੈ, ਅਤੇ ਉਹਦੇ ਬਾਰੇ ਸੋਚੋ, ਅਤੇ ਕੀ ਤੁਸੀਂ ਸਪੋਰਟ ਕਰ ਸਕਦੇ ਹੋ ਇਹਦੇ ਬਾਰੇ ਵੀ ਸੋਚੋ, ਬਟ ਸਹੀ ਪਾਸੇ ਤੁਹਾਡੀ ਸਪੋਰਟ ਜਾਣੀ ਚਾਹੀਦੀ ਹੈ। ਸਾਡੇ ਨਾਲ ਤੁਸੀਂ ਇਸ ਪ੍ਰੋਗਰਾਮ ਨੂੰ ਲੈ ਕੇ ਜਾਂ ਕੋਈ ਵੀ ਜੋ ਸਾਡੀ ਅੱਜ ਡਿਸਕਸ਼ਨ ਹੋਈ ਹੈ ਉਹਦੇ ਬਾਰੇ ਹੋਰ ਜਾਣਕਾਰੀ, ਕੁਐਸਚਨਸ, ਕਮੈਂਟਸ ਰੱਖਣਾ ਚਾਹੁੰਦੇ ਹੋ, ਜ਼ਰੂਰ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ। ਅਗਰ ਤੁਸੀਂ ਸਾਡੇ ਗੈਸਟ ਦੇ ਨਾਲ ਹੋਰ ਰਾਬਤਾ ਕਾਇਮ ਕਰਨਾ ਚਾਹੁੰਦੇ ਹੋ ਤਦ ਵੀ ਤੁਸੀਂ ਮੈਨੂੰ ਲਿਖ ਸਕਦੇ ਹੋ, info@justbroadcasting.com, ashmita@justbroadcasting.com। ਇਸ ਤਰ੍ਹਾਂ ਤੁਹਾਡੇ ਨਾਲ ਇੱਕ ਨਵਾਂ ਲਾਈਵ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਬਟ ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।